जस टीवी देख रहे हो तुसी, मैं केपी सिंह टू द पॉइंट तुहाडा सब दा स्वागत करता। वट्सएप दे भारत दे यूजर हैगे 53 करोड़, यूट्यूब दे तकरीबन 45 करोड़, फेसबुक दे तकरीबन 41 करोड़, तो इंस्टा दे तकरीबन 21 करोड़, ट्विटर दे सब तो ज़्यादा 1.75 करोड़। ये जानकारियां सब तुहाडे कोल हैगियां क्योंकि तुसी इन्हां प्लेटफॉर्म्स ते अक्सर हुंदे हो। जिहड़ियां सोशल साइट्स है उन्हां नूं तुसी अक्सर इस्तेमाल करदे हो, कईआं तुसी फिल्मां भी देखते हो, नाटक ड्रामे वैब सीरीज़ बहुत कुछ ही देखते हो, पर तुहानू पता नहीं गा कि इन्हां वैबसाइट ते मटीरियल तुहाडे अगे रखा जा रहा वो किन्ना पुख्ता, किन्ना यकीनी है। ये सारिया चीज़ां दे विचाले बिजनेस किन्ना हुंदा, ये बहुत सवाल है सरकार दे अगे खड़े सी, ते सरकार दे अगे जिहड़े सवाल खड़े हुंदे आ सरकार उन्हां दा जवाब लभदी है। सरकार ते भी सवाल उठे सी इन्हां सोशल मीडिया प्लेटफॉर्म तो, अज भी उठते पए आ। हुण उसका जवाब लभण की तैयारी की जा रही है, कोशिश की जा रही है, नवे कानून है जिहड़े वो ईजाद किए जा रहे हैं। साडा सवाल एक ही होगा कि हुण सरकारी कंट्रोल विच डिजिटल इंडिया। वड़ा सवाल इस चर्चा में जिहड़ा असीं पुछांगे, वड़ा सवाल असीं ये पुछांगे, सोशल मीडिया लई केंद्र दीआं गाइडलाइनस ते किस नूं की मिलिया। यह सवाल बड़ा इंपोर्टेंट है, सवाल बड़ा महत्वपूर्ण है, इसको ध्यान न समझने जरूरत हैगी है। खास पैनल साडा मौजूद हैगा, उन्हां तुहाडा तारुफ करा रहे हैं, डॉक्टर पवन दुग्गल साइबर लॉ एक्सपर्ट ने, सुप्रीम कोर्ट के एडवोकेट ने, ते कौमांतरी प्रसिद्धि प्राप्त AIT एक्सपर्ट ने, चंगी तरह समझते हैं इंटैलीजेंस लॉ की हुंदा, चंगी तरह समझते हैं सरकार दी नीतियां की हुंदियां। ते पवन दुग्गल साहब नूं तुसीं दूरदर्शन ते भी लंबा समा देखिया होगा, 80 दे दहाके दे विच तकरीबन 13 साल ये TV स्क्रीन ते रहे है, इंग्लिश न्यूज़ रीडर दे भूमिका दे विच। ते डॉक्टर पवन दुग्गल इस वक्त साडे नाल दिल्ली तो मौजूद होणगे। डॉक्टर दुग्गल सर बहुत स्वागत है सर तुहाडा। धन्यवाद जी। दर्शन औलख साडे नाल मौजूद होणगे। दर्शन औलख खरा ने बॉलीवुड बॉलीवुड तो लैके हॉलीवुड तक तकरीबन इनियां फिल्मां इन्हां ने कीतियां बतौर अदाकार ते बतौर ऑनलाइन प्रोड्यूसर, के जिन्हां दी गिनती है जिहड़ी साडे कोल कलैक्ट करनी भी औखी है, पर असीं इन्हां नूं थोड़ा जिहा पुछिया, इह कहिंदे मैं भी गिनती भुलदा जांदा कई वारी, पर इन्हें तकरीबन बॉलीवुड तो बॉलीवुड दे विच 160 फिल्मां कीतियां, जिहदे विच वीर ज़ारा, सिंह इज़ किंग, ते बजरंगी भाईजान, ओह चुनिंदा फिल्मां हैगियां, ते रब ने बना दी जोड़ी ओह चुनिंदा फिल्मां हैगियां, पर हुण OTT प्लेटफॉर्म का जो दौर हुंदा, वैब सीरीज़ दौर हुंदा, उदों इन्हां अगे किहड़ियां दिक्कतां खड़ियां। ते हॉलीवुड दे विच इन्हां ने तकरीबन 5 मूवीज़ कीतियां, जिहदे विच 0 Dark 30 ते 5 Wedding, ये बड़े महत्वपूर्ण नाम है। दर्शन औलख साहब तो सारा कुछ समझण की कोशिश करांगे, देश विदेश में अक्सर दौरे करते रहिंदे आ। दर्शन औलख जी बहुत स्वागत है सर तुहाडा। धन्यवाद जी। मानिक गोयल ये एक यंग फेस है, तो मानिक गोयल हर ने सोशल मीडिया के उत्ते जी क्रांति आई उनके अपना भी योगदान पाया, तो इन्हों जो ट्विटर अकाउंट है तो जोड़े हैशटैग चलाते रहे हैं उन्होंने भी सरकारी डंडे चलते रहे हैं, ये उस भुगत चुके हैं। इस करके असं इन्हों सद्या कि मानिक गोयल तो समझिए कि जी टैक्नोलॉजी की पढ़ाई इन्होंने की है, उस टैक्नोलॉजी की पढ़ाई तो कितने सरकारी डंडा तो नहीं चल रहा। मानिक गोयल सोशल मीडिया स्ट्रैटेजिस्ट ने, मानिक गोयल थोड़ा बहुत स्वागत है। सब तो पहला सवाल डॉक्टर पवन दुग्गल तुहानू करना चाहूँगा। डॉक्टर पवन दुग्गल मैं सौखे शब्दों में ही सर समझना चाहुंदा, साडा दर्शक है सौखे शब्दों में समझ जाए, इहदा मतलब की हैगा जिहड़ी सर सरकार ने गाइडलाइनस बनाई है। देखो जी, गाइडलाइन जो बनाईया है इस वास्ते बनाईया है कि भारतवर्ष जो सोशल मीडिया का लगातार दुरुपयोग हुंदा पिया हैगा उहनू रोकण वास्ते, उहनू ते रोकथाम करन वास्ते देखिया सीगा कि कोई गाइडलाइन रूल्स होंदे नहीं सीगे। वैसे अलग अलग टाइम ते सुप्रीम कोर्ट ने भी अदालत ने भी सरकार नूं दस्या कि तुसी जी रूल्स लैके आओ, क्योंकि जदों असी IT Act बनाया सीगा ओह 20 साल पुरानी गल सी, उस जमाने सोशल मीडिया नहीं हुंदा सी। 2008 जद असी इस कानून दा संशोधन भी किया उस जमाने सोशल मीडिया आते गया सीगा, लेकिन नवा नवा सीगा, इस वास्ते कानून च उन्हां नूं बहुत ज़्यादा कवर नहीं किया गया। तो 2011 ਦੀ ਗਾਈਡਲਾਈਨਸ ਆਈਆਂ ਸੀ, ਉਹਨਾਂ ਨੇ ਬੜੇ ਮੋਟੇ ਮੋਟੇ ਤੌਰ 'ਤੇ ਕੁਛ ਸਰਵਿਸ ਪ੍ਰੋਵਾਈਡਰਸ ਦੀ ਸਾਵਧਾਨੀਆਂ ਡਿਊ ਡਿਲੀਜੈਂਸ ਦਰਸਾਈਆਂ ਸੀਗੀਆਂ, ਲੇਕਿਨ ਫਿਰ ਵੀ ਬਹੁਤ ਜ਼ਬਰਦਸਤ ਵੈਕਿਊਮ ਸੀਗਾ। ਉਸ ਵੈਕਿਊਮ ਨੂੰ ਫੁਲਫਿਲ ਕਰਨ ਵਾਸਤੇ ਫਿਲਹਾਲ ਇਹ ਗਾਈਡਲਾਈਨਸ ਆਈਆਂ ਹੈ। ਅਗਰ ਤੁਸੀਂ ਕਹਿੰਦੇ ਹੋ ਇੰਨੀ ਜਲਦੀ ਕਿਉਂ ਆਈਆਂ ਹੈ, ਤਾਂ 2021 'ਚ ਜੋ ਡਿਵੈਲਪਮੈਂਟਾਂ ਹੋਈਆਂ ਹੈ ਜਿੱਥੇ ਪਾਇਆ ਕਿ ਸਰਵਿਸ ਪ੍ਰੋਵਾਈਡਰਸ ਸਰਕਾਰ ਦੀ ਗੱਲ ਮੰਨਦੇ ਨਹੀਂ ਹੈਗੇ, ਸਰਕਾਰ ਜੋ ਕਹਿੰਦੀ ਹੈ ਕਿ ਤੁਸੀਂ ਕੋਈ ਕੰਟੈਂਟ ਨੂੰ ਬਲੌਕ ਕਰੋ ਬਲੌਕ ਨਹੀਂ ਕਰਦੇ,
या अपनी मनमानी करके अपने प्राइवेसी पॉलिसी ਨੂੰ ਬਦਲ ਦੇਣੇ ਤੇ ਸਰਕਾਰ ਇੱਕ ਮੈਸੇਜ ਦੇਣਾ ਚਾਹੁੰਦੀ ਹੈਗੀ ਕਿ ਦੇਖੋ ਜੀ ਤੁਸੀਂ ਭਾਰਤ ਵਰਸ਼ ਜਾਣਾ ਚਾਹੁੰਦੇ ਹੋ ਤੁਹਾਡਾ ਸਵਾਗਤ ਹੈਗਾ ਲੇਕਿਨ ਅਗਰ ਤੁਸੀਂ ਇੱਥੇ ਦੀ ਮਲਾਈ ਖਾ ਕੇ ਇੱਥੇ ਦਾ ਕਾਨੂੰਨ ਮੰਨਣਾ ਨਹੀਂ ਚਾਹੁੰਦੇ ਤੇ ਉਹ ਗੱਲ ਹਜਮ ਨਹੀਂ ਹੋਵੇਗੀ ਤੁਸੀਂ ਤੁਹਾਨੂੰ ਬੜੀ ਜਲਦੀ ਸਪਸ਼ਟ ਭਾਰਤੀ ਕਾਨੂੰਨ ਮੰਨਣਾ ਪੈਣਾ ਹੈ ਔਰ ਇਸ ਰੂਲ ਵਿੱਚ ਉਹਨਾਂ ਨੇ ਸਪਸ਼ਟ ਕਹਿਤਾ ਹੈਗਾ ਕਿ ਤੁਸੀਂ ਅਗਰ ਇਸ ਰੂਲ ਦਾ ਪਾਲਣ ਨਹੀਂ ਕਰੋਗੇ ਤੇ ਇੱਕ ਗੱਲ ਤਿਆਰ ਕਰ ਲਓ ਤੁਹਾਡੇ ਪਰ ਖਿਲਾਫ ਫੌਜਦਾਰੀ ਕਾਰਵਾਈਆਂ ਵੀ ਹੋਣਗੀਆਂ ਤੁਹਾਨੂੰ ਜੇਲ੍ਹ ਵੀ ਭੇਜਿਆ ਜਾਵੇਗਾ ਤੁਹਾਡੇ ਟੌਪ ਮੈਨੇਜਮੈਂਟ ਨੂੰ ਤੇ ਬੜਾ ਸਖਤ ਜਿਹਾ ਮੈਸੇਜ ਦਿੱਤਾ ਹੈਗਾ ਔਰ ਨਾਲ ਹੀ ਨਾਲ ਜੋ OTT ਪਲੇਟਫਾਰਮ ਹੈ ਔਰ ਜੋ ਆਨਲਾਈਨ ਨਿਊਜ਼ ਪਲੇਟਫਾਰਮ ਔਰ ਪਬਲਿਸ਼ਰਸ ਹੈਗੇ ਉਹਨਾਂ ਨੂੰ ਵੀ ਰੈਗੂਲੇਟ ਕਰਨ ਦੀ ਕੋਸ਼ਿਸ਼ ਕੀਤੀ ਗਈ ਨੇ ਦੁਗਲ ਸਾਹਿਬ ਮੈਨੂੰ ਇੱਕ ਚੀਜ਼ ਸਮਝਾ ਦਿਓ ਸਰ ਇੰਡੀਅਨ ਸਿਟੀਜ਼ਨ ਹੋਣ ਦੇ ਨਾਤੇ ਤੁਸੀਂ ਇਸ ਦਾ ਵੈਲਕਮ ਕਰਦੇ ਹੋ ਸਰ ਇਸ ਗਾਈਡਲਾਈਨਸ ਦਾ ਦੇਖੋ ਜੀ ਇਹ ਗਾਈਡਲਾਈਨਸ ਦਾ ਉਦੇਸ਼ ਸਹੀ ਦਿਸ਼ਾ 'ਚ ਹੈਗਾ ਲੇਕਿਨ ਜਿਸ ਤਰੀਕੇ ਜੋ ਗਾਈਡਲਾਈਨ ਨੇ ਉਹਨਾਂ ਨੇ ਬਹੁਤ ਸਾਰੀ ਚੀਜ਼ਾਂ ਪਾਤੀਆਂ ਹੈ ਉਹ ਕਾਨੂੰਨੀ ਬੜੇ ਸਾਰੀ ਚੁਣੌਤੀਆਂ ਲੈ ਕੇ ਆ ਜਾਂਦੀਆਂ ਪਹਿਲੀ ਗੱਲ ਤਾਂ ਹੈ ਕਿ ਦੇਖੋ ਜੀ ਇਹ ਗੱਲ ਤਾਂ ਬੜੀ ਸੱਚੀ ਗੱਲ ਹੈ ਕਿ ਇਹ ਜੋ ਸਰਵਿਸ ਪ੍ਰੋਵਾਈਡਰ ਸੀਗੇ ਇਹ ਆਪਣੇ ਆਪ ਨੂੰ ਬਹੁਤ ਜ਼ਿਆਦਾ ਕਾਨੂੰਨ ਤੋਂ ਉੱਤੇ ਸਮਝ ਲੱਗੇ ਸੀ ਤੁਸੀਂ ਇਹਨਾਂ ਨੂੰ ਸ਼ਿਕਾਇਤ ਕਰਦੇ ਇਹ ਤੁਹਾਡੇ ਮਹੀਨੋਂ ਸਾਲ ਗੁਜ਼ਰ ਜਾਂਦੇ ਤੁਹਾਡੀ ਸ਼ਿਕਾਇਤ 'ਤੇ ਕੋਈ ਸੁਣਵਾਈ ਨਹੀਂ ਕਰਾਉਂਦੇ ਤੁਸੀਂ ਉਹਨਾਂ ਨੂੰ ਮਿੰਨਤਾਂ ਕਰਦੇ ਰਹੋ ਉਹ ਤੁਹਾਡਾ ਕੁਛ ਕੰਮ ਨਹੀਂ ਕਰਦੇ ਔਰ ਤੁਸੀਂ ਉਹਨਾਂ ਨੂੰ ਕਹੋ ਕਿ ਤੁਸੀਂ ਭਾਰਤੀ ਕਾਨੂੰਨ ਦੇ ਤਹਿਤ ਕੰਮ ਕਰੋ ਤੇ ਉਹ ਕਹਿੰਦੇ ਜੀ ਅਸੀਂ ਅਮਰੀਕਨ ਕੰਪਨੀ ਹੈਗੇ ਹਾਂ ਅਸੀਂ ਭਾਰਤੀ ਕਾਨੂੰਨ ਨੂੰ ਨਹੀਂ ਮੰਨਦੇ ਤੇ ਇਹ ਜੋ ਬ੍ਰੌਡ ਡਾਇਰੈਕਸ਼ਨ ਹੋਈ ਹੈ ਇਹਨਾਂ ਨੂੰ ਰੈਗੂਲੇਟ ਕਰਨ ਵਾਸਤੇ ਇਹ ਬਹੁਤ ਵੈਲਕਮ ਸਟੈਪ ਹੈਗਾ ਕਿਉਂ ਕਿਉਂਕਿ ਜੋ ਆਮ ਆਦਮੀ ਹੈ ਉਹਨੂੰ ਇਫੈਕਟਿਵ ਰੈਮਡੀ ਮਿਲੇਗੀ ਲੇਕਿਨ ਨਾਲ ਹੀ ਨਾਲ ਇਸ ਰੂਲਸ ਨੇ ਬਹੁਤ ਸਾਰੀ ਚੁਣੌਤੀਆਂ ਵੀ ਖੜੀ ਕਰ ਲਈਆਂ ਹੈ ਮਸਲਨ ਇਸ ਰੂਲ ਵਿੱਚ ਪ੍ਰੋਐਕਟਿਵ ਮੋਨੀਟਰਿੰਗ ਦੀ ਗੱਲ ਕੀਤੀ ਗਈ ਹੈ ਮਤਲਬ ਕਿ ਇਹ ਜੋ ਟੌਪ ਜੋ ਵੱਡੇ ਸਰਵਿਸ ਪ੍ਰੋਵਾਈਡਰ ਹੈਗੇ ਸੋਸ਼ਲ ਮੀਡੀਆ ਉਹਨਾਂ ਨੂੰ ਖੁੱਲੀ ਛੂਟ ਦਿੱਤੀ ਗਈ ਹੈ ਕਿ ਤੁਸੀਂ ਜਿਹਨੂੰ ਤੁਸੀਂ ਮੋਨੀਟਰ ਕਰਨਾ ਕਰ ਲਓ ਸਿਰਫ ਸਰਕਾਰ ਨੂੰ ਇੱਕ ਮਹੀਨੇ 'ਚ ਇੱਕ ਵਾਰ ਰਿਪੋਰਟ ਦੇ ਦੇਣਾ ਕਿ ਤੁਸੀਂ ਕਿਹਨੂੰ ਕੀ ਮੋਨੀਟਰ ਕੀਤਾ ਹੈ ਦੂਜੀ ਗੱਲ ਇਸ ਰੂਲਸ ਨੇ ਜੋ IT ਐਕਟ ਹੈ ਉਹਦੇ ਸਕੋਪ ਔਰ ਐਮਬਿਟ ਤੋਂ ਬਹੁਤ ਵੱਧ ਚੜ੍ਹ ਕੇ ਪ੍ਰਾਵਧਾਨ ਲੈ ਕੇ ਆਏ ਹੈ ਜੋ IT ਐਕਟ ਦੇ ਨਾਲ ਕਿਤੇ ਨਾ ਕਿਤੇ ਕੰਫਲਿਕਟ ਕਰਦੇ ਹੈ ਤੇ ਦੋਨਾਂ 'ਚ ਜੇ ਸਮੰਜਸੇ ਬਣਾਉਣ ਦੀ ਕੋਸ਼ਿਸ਼ ਕਰੀਏ ਤੇ ਬੰਨਾ ਨਜ਼ਰ ਆਉਂਦਾ ਨਹੀਂ ਤੀਜੀ ਗੱਲ ਮੁਕੱਦਮੇਬਾਜ਼ੀ ਜ਼ਿਆਦਾ ਵਧਣ ਵਾਲੀ ਹੈ ਔਰ ਬਹੁਤ ਸਾਰੇ ਰੂਲਸ ਇਹਦੇ ਪੋਰਸ਼ਨ ਹੈ ਜੋ ਅਦਾਲਤ ਵਿੱਚ ਪਹੁੰਚਣ ਵਾਲੇ ਹੈ ਔਰ ਅਦਾਲਤ ਇਹਨੂੰ ਐਗਜ਼ਾਮਿਨ ਕਰੇਗੀ ਕਿ ਰੂਲਸ ਭਾਰਤੀ ਸੰਵਿਧਾਨ ਦੇ ਪ੍ਰਾਵਧਾਨਾਂ ਦੇ ਤਹਿਤ ਹੈ ਜਾਂ ਨਹੀਂ ਠੀਕ ਹੈ ਸਰ ਮੈਂ ਵਾਪਸ ਆਊਂਗਾ ਤੁਹਾਡੇ ਕੋਲ ਦਰਸ਼ਨ ਵਾਲਕ ਜੀ ਤੁਹਾਡੇ ਲਈ ਬੜੀ ਵੱਡੀ ਚੁਣੌਤੀ ਹੈਗੀ ਹੈ ਜਿਹੜੀ ਤੁਹਾਡੀ ਇੰਡਸਟਰੀ ਹੈਗੀ ਹੈ ਉਸ ਇੰਡਸਟਰੀ ਦੇ ਵਿਚਾਲੇ ਵੈਬ ਸੀਰੀਜ਼ ਦਾ ਚੱਲਣ ਸ਼ੁਰੂ ਹੋ ਚੁੱਕਿਆ ਹੈ ਅਤੇ ਉਹਦੇ ਵਿਚਾਲੇ ਜਦੋਂ ਕੁਝ ਵੈਬ ਸੀਰੀਜ਼ ਦਾ ਜ਼ਿਕਰ ਵੀ ਹੋਣ ਲੱਗ ਪਿਆ ਮੈਨੂੰ ਉਹਨਾਂ ਦਾ ਨਾਮ ਲੈਣ ਦੀ ਜ਼ਰੂਰਤ ਨਹੀਂ ਨਾ ਮੈਂ ਉਹਨਾਂ ਨੂੰ ਪ੍ਰਮੋਟ ਕਰਨ ਵਾਸਤੇ ਬੈਠਾ ਦਰਸ਼ਨ ਵਾਲਕ ਪਰ ਜਿਸ ਤਰੀਕੇ ਨਾਲ ਉਹਦੇ ਵਿੱਚ ਕੰਟੈਂਟ ਪ੍ਰੋਸੈਸ ਜਾ ਰਿਹਾ ਉਸ ਕੰਟੈਂਟ 'ਤੇ ਨਕੇਲ ਕਸਣ ਦੀ ਇਹ ਸਾਰੀ ਕੋਸ਼ਿਸ਼ ਹੈ ਦਰਸ਼ਨ ਵਾਲਕ ਤੁਹਾਨੂੰ ਲੱਗਦਾ ਕਿ ਤੁਹਾਡੇ ਬਿਜ਼ਨਸ 'ਤੇ ਤੁਹਾਡੀ ਇੰਡਸਟਰੀ 'ਤੇ ਅਸਰ ਪੈਣ ਵਾਲਾ ਦੇਖੋ KP ਜੀ ਗੱਲ ਬੜੀ ਕਲੀਅਰ ਜਿਸ ਤਰ੍ਹਾਂ ਗੋਲ ਸਾਹਿਬ ਨੇ ਦੱਸਿਆ ਵੀ ਇਹ ਗਵਰਨਮੈਂਟ ਨੇ ਜਿਸ ਤਰ੍ਹਾਂ ਦਾ ਬਣਾਇਆ ਕਿਉਂਕਿ ਇੱਕ ਪਾਸੇ ਤਾਂ ਜਿਹੜਾ ਸੋਸ਼ਲ ਮੀਡੀਆ ਉੱਤੇ ਜਾ ਸੀ ਜੋ ਵੀ ਕੰਟੈਂਟ ਬਣਾ ਰਿਹਾ ਸੀ ਪ੍ਰੋਡਿਊਸਰ ਉਹਨੂੰ ਲੱਗਿਆ ਸੀ ਮੈਂ ਫਿਲਮਾਂ ਤੋਂ ਸੈਂਸਰ ਬੋਰਡ ਤੋਂ ਪਾਸੇ ਜਾ ਕੇ ਕੋਈ ਗੱਲ ਕਰਨੀ ਚਾਹੁੰਦਾ ਕਰ ਸਕਦਾ ਯੂਟਿਊਬ ਦੇ ਜ਼ਰੀਏ ਮੈਂ ਆਪਣੇ ਆਪ ਦੀ ਗੱਲ ਜੋ ਸੈਂਸਰ ਬੋਰਡ ਪਾਸ ਨਹੀਂ ਕਰਦਾ ਸੀ ਮੈਂ ਉਹਨੂੰ ਦਿਖਾ ਸਕਦਾ ਪਰ ਉਹ ਹੁਣ ਦੇਖੋ ਜਦੋਂ ਟੋਟਲੀ ਇਹ ਹੋ ਜਾਏਗਾ ਤਾਂ ਮੈਨੂੰ ਲੱਗਦਾ ਹੁਣ ਜਿੰਨਾ ਵੀ ਕੁਛ OTT ਪਲੇਟਫਾਰਮ 'ਤੇ ਬਣੇਗਾ ਉਹ ਵੀ ਸੋਚੇਗਾ ਵੀ ਮੈਂ ਇਹਨੂੰ ਸੈਂਸਰ ਕਰਵਾ ਕੇ ਹੀ ਰਿਲੀਜ਼ ਕਰੂੰਗਾ ਕਿਉਂਕਿ ਬੋਰਡ ਦੀ ਜ਼ਿੰਮੇਵਾਰੀ ਹੋ ਜਾਏਗੀ ਸੈਂਸਰ ਬੋਰਡ ਦੀ ਕੱਲ੍ਹ ਨੂੰ ਗਵਰਨਮੈਂਟ ਬੋਲ ਨਹੀਂ ਸਕਦੀ ਅਤੇ ਉਹਦੇ ਕਰਕੇ ਹੁਣ ਇੱਕ ਕਦਮ ਹੋਰ ਵੱਧ ਗਿਆ ਪ੍ਰੋਡਿਊਸਰ ਵਾਸਤੇ ਕਿ ਉਹਨਾਂ ਨੂੰ ਹੁਣ ਸੈਂਸਰ ਬੋਰਡ 'ਚ ਕੰਟੈਂਟ ਬਣਾ ਕੇ ਲੈ ਕੇ ਜਾਣਾ ਪਊਗਾ ਕਿਉਂਕਿ ਉਹਨਾਂ ਨੂੰ ਇਹ ਹੋ ਜਾਏਗਾ ਅਗਰ ਸੈਂਸਰ ਬੋਰਡ ਨੇ ਪਾਸ ਕਰ ਦਿੱਤਾ ਫਿਰ ਸਾਨੂੰ ਕੋਈ ਕੁਛ ਨਹੀਂ ਕਹਿ ਸਕਦਾ ਅਤੇ ਇਹ ਦਿੱਕਤਾਂ ਵਧਣਗੀਆਂ ਕੱਲ੍ਹ ਨੂੰ ਅਦਾਲਤਾਂ ਕੋਲ ਤਾਂ ਪਹਿਲਾਂ ਹੀ ਟਾਈਮ ਹੈ ਨਹੀਂਗਾ ਅਤੇ ਇਹੋ ਜਿਹੇ ਕੇਸ ਜਿਹੜੇ ਆਲਰੇਡੀ ਮੈਂ ਵੀ ਇਹਨਾਂ ਚੀਜ਼ਾਂ 'ਚੋਂ ਨਿਕਲ ਕੇ ਆਇਆ ਪਿੱਛੇ ਸਾਡੇ ਵੀ ਪ੍ਰੋਡਕਸ਼ਨ ਦੇ ਨਾਂ 'ਤੇ ਕਿਸੇ ਨੇ ਠੱਗੀ ਮਾਰੀ ਸੀ ਬੜਾ ਟਾਈਮ ਲੱਗ ਗਿਆ ਸੀ ਪਰ ਉਹਨੂੰ ਸਾਨੂੰ ਇਨਸਾਫ ਮਿਲਿਆ ਸੀਗਾ ਅਤੇ ਉਹਦੇ ਉੱਤੇ ਇੱਕ ਹੁੰਦਾ KP ਜੀ ਵੀ ਤੁਸੀਂ ਰਿਪੋਰਟ ਕਰ ਸਕਦੇ ਹੋ ਹਰ ਕੰਟੈਂਟ ਦੇ ਉੱਤੇ ਹੁੰਦਾ ਜੇ ਕੋਈ ਬੰਦਾ ਗਲਤ ਕੁਛ ਕਰ ਰਿਹਾ ਅਤੇ ਉਹ ਕਰਦੇ ਵੀ ਨਹੀਂ ਉਹਦੇ ਉੱਤੇ ਐਸਾ ਤਾਂ ਨਹੀਂ ਹੈ ਵੀ ਕਰਦੇ ਨਹੀਂ ਜੇ ਤੁਸੀਂ 10 ਬੰਦੇ ਵੀ ਰਿਪੋਰਟ ਕਰ ਦਿੰਦੇ ਤਾਂ ਉਹਦਾ ਉੱਡ ਜਾਂਦਾ ਜੀ ਉੱਥੋਂ ਹੁਣ ਵੀ ਫੇਸਬੁੱਕ 'ਤੇ ਵੀ ਤੁਸੀਂ ਦੇਖ ਲਓ ਜਾਂ ਕਿਤੇ ਵੀ ਦੇਖ ਲਓ ਅਤੇ ਉਹ ਇਸ ਤਰ੍ਹਾਂ ਦਾ ਤਾਂ ਆਲਰੇਡੀ ਮੇਰੇ ਖਿਆਲ ਹੈ ਉਹਦੇ ਉੱਤੇ ਬਾਕੀ ਮੈਨੂੰ ਤਾਂ ਨਹੀਂ ਲੱਗਦਾ ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਜਿਵੇਂ ਟਵਿੱਟਰ ਲੈ ਲਓ ਫੇਸਬੁੱਕ ਲੈ ਲਓ ਇੰਨਾ ਕੁਛ ਉਹਨਾਂ ਦੇ ਉੱਤੇ ਪਿਆ ਹੋਇਆ ਯੂਟਿਊਬ ਦੇ ਉੱਤੇ ਉਹਨੂੰ ਕਿਵੇਂ ਹਟਾਉਣਗੇ ਬਾਕੀ ਦੀਆਂ ਜਿਹੜੀਆਂ ਸਾਈਟਾਂ ਚੱਲ ਰਹੀਆਂ ਨੇ ਉਹ ਮੈਨੂੰ ਤਾਂ ਨਹੀਂ ਲੱਗਦਾ ਬੰਦ ਹੋਣਗੀਆਂ ਜੀ ਤੁਹਾਨੂੰ ਲੱਗਦਾ ਨਹੀਂ ਕਿ ਇੰਪਲੀਮੈਂਟ ਹੋ ਸਕਦੇ ਨਹੀਂ ਜੀ ਮੈਨੂੰ ਨਹੀਂ ਲੱਗਦਾ ਸੋਸ਼ਲ ਨੈਟਵਰਕ ਨੂੰ ਨਹੀਂ ਰੋਕ ਸਕਦੇ ਕਿਉਂਕਿ ਪਤਾ ਕੋਈ ਕਿਹੜੀ ਕੰਟਰੀ ਤੋਂ ਚੱਲ ਰਿਹਾ ਕੋਈ ਕਿੱਥੋਂ ਚੱਲ ਰਿਹਾ ਉਹਦੇ ਵਾਸਤੇ ਵੀ ਰੂਲਸ ਹੈਗੇ ਨਾ ਕਿਹੜੀ ਕੰਟਰੀ ਚੱਲ ਰਿਹਾ ਦੱਸਣਾ ਪਊਗਾ ਕਿਹੜੀ ਕੰਟਰੀ ਤੋਂ ਚੱਲ ਰਿਹਾ ਸਭ ਕੁਝ ਦੱਸਣਾ ਪਊਗਾ ਨਹੀਂ ਪਹਿਲਾਂ ਜਿਹੜਾ ਕੰਟੈਂਟ ਸ਼ੇਅਰ ਕਰਨ ਵਾਲਾ ਉਹਦੇ ਬਾਰੇ ਜਾਣਕਾਰੀ ਦੇਣੀ ਪਊਗੀ ਬਹੁਤ ਚੀਜ਼ਾਂ ਇਹੋ ਜਿਹੀਆਂ ਦਰਸ਼ਨ ਵਾਲਕ ਸਾਹਿਬ ਨਹੀਂ ਮੈਂ ਸਮਝ ਗਿਆ ਜੇ ਤੁਹਾਡੇ ਫੇਸਬੁੱਕ ਆ ਜਾਂ ਜਿਵੇਂ ਯੂਟਿਊਬ ਆ ਉਹਦੇ 'ਤੇ ਕਿਵੇਂ ਰੋਕ ਲਓਗੇ ਤੁਸੀਂ ਜੇ ਕਿਸੇ ਨੇ ਪਾਇਆ ਤੁਸੀਂ ਉਹਨੂੰ ਕਾਪੀ ਕਰਕੇ ਅੱਗੇ ਸ਼ੇਅਰ ਕਰ ਲਿਆ ਜਾਂ ਕਰ ਲਿਆ ਉਹਦਾ ਕਿਵੇਂ ਹੋਏਗਾ ਉਹ ਸਮਝ ਤੋਂ ਬਾਹਰ ਆ ਜੀ ਚਲੋ ਇੱਕ ਛੋਟਾ ਜਿਹਾ ਬ੍ਰੇਕ ਲਵਾਂ
उस नूं संतुष्टि क्यों मिलती पी है इस गाइडलाइनस दे नाल। सवाल यह भी होना चाहिए मिनिस्ट्री मीडिया से, तो वह सवाल असी करांगे वापस आ रहे। वड्डा सवाल यही है सोशल मीडिया लई केंद्र दी गाइडलाइनस ते किस नूं की मिलिया। माने गोयल, इस गाइडलाइनस दे नाल तुसीं संतुष्ट हो? पहला सवाल। दूजा सवाल यह है, जिस तरीके नाल सोशल मीडिया से डिजिटल प्लेटफॉर्म से कंटेंट घूमता है तो सरकार की जिम्मेवारी बनती है उस कंटेंट का ध्यान रखना, तो नाल ही यह जिम्मेवारी भी है उन्हां विचों तुसीं भुगत चुके हो। माने गोयल, तुसीं यह भुगत चुके हो, तुसीं कुछ हैशटैग भी चलाए आ जिन्हां ते इतराज़ होया, उन्हां हैशटैग दा सर हुण भी जिक्र हो रहा। माने गोयल, तुसीं इस नूं वैलकम करदे हो, पूरा वैलकम करदे हो, अधूरा वैलकम करदे हो, की करदे हो इन्हां गाइडलाइनस दा? माने गोयल, बिलकुल नहीं होंगी सी, पर जी गाइडलाइन ने बेसिकली जी मेरे हिसाब दो ही मकसद रहता है जी जी कंपनीज ने जी सोशल मीडिया कंपनीज ने बेसिकली जो मान लो भी सपोज करो किसी ने कोई कंटेंट गवर्नमेंट दे अगेंस्ट पाया उन्हें फ्लैग करके कंपनी ने चेक देना है, उदो बाद उन्होंने कंपनी कह रहा है भी तुसी दसो इहदा कंटेंट दा ओरिजिन कित्थों हैगा, ते उदो बाद जिहड़ा यूजर है उहदे कार्रवाई कर देनी है, दूजियां नूं डरा देना है। मतलब बेसिकली दो ही मेन इन्हां दे कारण, दो ही मेन इन्हां दे मुद्दे मेन जिहड़े मकसद ने, इक तां पहला जिहड़ियां कंपनीज इन्हां नूं आपदे अधीन लै के आउणा, अधीन मतलब कि उन्हां नूं आपणे कंट्रोल च साडे अकॉर्डिंग चलना है जिहड़ी गल तुसीं डबल स्टैंडर्ड वाली कीती सी कि सरकार इस नूं डबल स्टैंडर्ड मानदी पई है जिहड़ियां कंपनीज हैगियां, पर माने गोयल ने जिहड़ा कमेंट कीता उहदे नाल इउं लगदा सरकार दी भूमिका डबल स्टैंडर्ड दे विच आ गई है, एक तां कंपनियां नूं डराउणा, एक यूजर नूं डराउणा। दुग्गल साहब, तुसीं इस नूं किवें देखदे हो? देखो जी, इहदे विच कोशिश कीती गई हैगी कि यूजर्स नूं एक मैसेज दित्ता जावे कि अगर तुसीं इंज दा कोई कंटेंट सोशल मीडिया ते पाओगे जो भारत दे बरखलाफ है, भारत की प्रभुता, अखंडता, सुरक्षा, पब्लिक ऑर्डर, डीसेंसी, मोरैलिटी के संदर्भ रखता है, तो फिर उन्होंने उधार बनाते हुए उस तरह का कॉन्टेंट ब्लॉक किया जाएगा और उस दिशा सरकार दिशा निर्देश देगी सर्विस प्रोवाइडर कि तुम इन्हों ब्लॉक करो, और अगर सर्विस प्रोवाइडर ब्लॉक ना करे तो उन्होंने बरखिलाफ़ फौजदारी कानूनी कार्रवाई की जाएगी। एक तो यह गल, दूजी गल सर्विस प्रोवाइडर एक बड़ा चेतावनी देती गई है कि देखो तुसी अगर रूल्स नूं फॉलो नहीं किया तो तुहानूं जो असी स्टैचूटरी एग्जेम्पशन दे रखी है लाइबिलिटी तो, जो तुहानूं सॉफ्ट ट्रीटमेंट दे रखी है, वह सब हट जाएगी और तुहानूं भी तुहाडे बरखिलाफ़ भी फौजदारी मुकदमे होणगे, तुहाडे टॉप मोस्ट लोगों नूं भी जेलों च भेजा जाएगा। तो कितें ना कितें एक मैसेज दिता गया है कि देखो जी कानून का पालन करो और बेसिकली कोई इंज दी गतिविधि ना करो जो भारत के नैशनल इंटरस्ट का उलंघन कर दी ने। ते मैं लगता है कुछ हद तक जो रेगुलेशन है जरूरी हैगा, लेकिन जिस हद तक ए रूल्स आईटी एक्ट दे बियॉन्ड जाते हैं उत्थे दोबारा रिविजिट करने की लोड़ होनी है, वरना अदालतों के दरवाजे लोग खटखटाएंगे और फिर मामला अल्टीमेटली अदालत ही सैटल करेगी कि रूल कितने तक कॉन्स्टिट्यूशनली वैलिड है या नहीं है। मैं लगता है कि बहुत सारी चीज़ा पाती गई हैं जिन्होंने पाने की लड़ अज तरीके की जरूरत नहीं थी, अगर जरूरत होंगी तो बैटर होंगे कि आई टी एक्ट में अमेंड कर दे और तमाम सारी चीज़ा अंडर सैक्शन ऑफ द आई टी एक्ट लैके आते।
ਦੁਗਲ ਸਾਹਿਬ, ਨੈਸ਼ਨਲ ਟਰੱਸਟ ਦੀਆਂ ਗੱਲਾਂ ਸਰ ਹੁਣ ਦੇ ਦੌਰ 'ਚ ਕਿਉਂ ਹੋਣ ਲੱਗ ਪਈਆਂ? ਸਰ ਨੈਸ਼ਨਲ ਟਰੱਸਟ ਦੀ ਗੱਲ ਤਾਂ ਸਰ ਬਹੁਤ ਸਾਲਾਂ ਤੋਂ ਚੱਲਦੀ ਆ ਰਹੀ ਹੈ, ਹੁਣ ਨੈਸ਼ਨਲ ਟਰੱਸਟ ਲਈ ਸਾਨੂੰ ਪਾਲਿਸੀਜ਼ ਲੈਣੀਆਂ ਪੈਣਗੀਆਂ ਸਰ। ਦੇਖੋ ਜੀ, ਇੰਝ ਹੈਗਾ, ਸਰਕਾਰ ਨੇ ਦੇਖਿਆ ਕਿ ਜੋ ਵੱਡੀ ਕੰਪਨੀਆਂ ਹੈ, ਸੋਸ਼ਲ ਮੀਡੀਆ ਕੰਪਨੀਆਂ ਹੈ, ਉਹਨਾਂ ਦੀ ਸਰਕਾਰ ਦੀ ਗੱਲਾਂ ਮੰਨਦੀ ਨਹੀਂ ਪਈ ਔਰ ਸਰਕਾਰ ਨੇ ਉਹਨਾਂ ਨੂੰ ਬਹੁਤ ਢੀਲ ਦੇ ਦਿੱਤੀ। ਦੁਗਲ ਸਾਹਿਬ ਮੈਂ ਥੋੜ੍ਹਾ ਜਿਹਾ ਰਿਵਰਸ ਸਵਾਲ ਕਰਨਾ ਸਰ ਇਸ ਤੋਂ, ਉਹ ਕੰਪਨੀਆਂ ਨਹੀਂ ਮੰਨਦੀਆਂ ਪਈਆਂ, ਸਰਵਿਸ ਪ੍ਰੋਵਾਈਡਰ ਨਹੀਂ ਮੰਨਦੇ ਪਏ, ਜਾਂ ਲੋਕ ਜ਼ਿਆਦਾ ਅਵੇਅਰ ਹੋ ਗਏ ਸਾਡੇ ਜਿਹੜੇ ਸਰਕਾਰ ਦੀ ਆਲੋਚਨਾ ਕਰ ਰਹੇ ਆ? ਦੇਖੋ ਜੀ, ਸੰਵਿਧਾਨ ਵਿੱਚ ਆਲੋਚਨਾ ਕਰਨ ਦਾ ਤਾਂ ਤੁਹਾਨੂੰ ਪੂਰਾ ਅਧਿਕਾਰ ਹੈਗਾ। ਕਿਉਂ? ਕਿਉਂਕਿ ਉਹ ਤੁਹਾਡਾ ਅਭਿਵਿਅਕਤੀ ਦੀ ਸੁਤੰਤਰਤਾ ਦਾ ਅਧਿਕਾਰ ਹੈ। ਲੇਕਿਨ ਇਹ ਜੋ ਰਾਈਟ ਟੂ ਫਰੀਡਮ ਆਫ ਸਪੀਚ ਐਂਡ ਐਕਸਪ੍ਰੈਸ਼ਨ ਹੈਗਾ, ਇਹ ਐਬਸੋਲੂਟ ਰਾਈਟ ਨਹੀਂ ਆ। ਇਹਦੇ ਉੱਤੇ ਕੁਛ ਰੀਜਨੇਬਲ ਰਿਸਟ੍ਰਿਕਸ਼ਨ ਲਾਏ ਜਾ ਸਕਦੇ, ਉਹ ਲਾਏ ਜਾ ਸਕਦੇ ਧਾਰਾ 19(2) ਦੇ ਤਹਿਤ ਭਾਰਤੀ ਸੰਵਿਧਾਨ ਦੇ। ਉਹ ਧਾਰਾ ਕਹਿੰਦੀ ਹੈ ਕਿ ਅਗਰ ਤੁਸੀਂ ਭਾਰਤ ਦੇ ਪ੍ਰਭੁਤਾ, ਅਖੰਡਤਾ, ਸੁਰੱਖਿਆ, ਫਰੈਂਡਲੀ ਰਿਲੇਸ਼ਨਸ ਵਿਦ ਅਦਰ ਨੇਸ਼ਨਸ, ਪਬਲਿਕ ਆਰਡਰ, ਡੀਸੈਂਸੀ, ਮੋਰੈਲਿਟੀ, ਔਰ ਟੂ ਪ੍ਰੀਵੈਂਟ ਦ ਕਮਿਸ਼ਨ ਆਫ ਐਨੀ ਕੋਗਨੀਜ਼ੇਬਲ ਅਫੈਂਸ। ਇਹ ਸੇਮ ਗਰਾਊਂਡ ਜੋ ਧਾਰਾ 19(2) 'ਚ ਲਿਖੇ ਗਏ ਨੇ, ਉਹ ਸੇਮ ਗਰਾਊਂਡ ਇਹਨਾਂ ਨੇ ਰੂਲਸ 'ਚ ਪਾਏ ਨੇ। ਅਤੇ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਜੀ ਇਹਨਾਂ ਨੇ ਕੁਝ ਨਈ ਗੱਲ ਕੀਤੀ ਹੈ, ਇਹ ਗੱਲ ਤਾਂ ਬਹੁਤ ਪਹਿਲਾਂ ਦੀ ਚੱਲਦੀ ਪਈ ਹੈ, ਇਸ ਗੱਲ ਨੂੰ ਸਿਰਫ ਉਹਨਾਂ ਨੇ ਦੁਹਰਾਇਆ ਹੈ। ਹੁਣ ਸਵਾਲ ਹੈ ਕਿ ਇਹ ਕਿਸ ਕੇਸ 'ਚ ਇਹ ਡਿਟਰਮਿਨ ਕੀਤਾ ਜਾਏਗਾ ਕਿ ਕੰਟੈਂਟ ਜੋ ਹੈ ਭਾਰਤ ਦੇ ਬਰਖਲਾਫ ਹੈ ਜਾਂ ਨਹੀਂ ਹੈ। ਤੁਸੀਂ ਸਰ ਉਹ ਕੇਸ ਟੂ ਕੇਸ ਬੇਸਿਸ ਦੁਗਲ ਸਾਹਿਬ ਤੁਸੀਂ ਬੜੇ ਵੱਡੇ ਐਕਸਪਰਟ ਹੋ ਸਰ, ਕੌਮਾਂਤਰੀ ਪੱਧਰ ਤੁਹਾਡਾ ਨਾਮ ਗੂੰਜਦਾ ਸਰ। ਸਰ ਮੈਂ ਟੂਲਕਿਟ ਕੇਸ ਵਾਲੇ ਦੀ ਐਗਜ਼ਾਮਪਲ ਲੈ ਲਵਾਂ ਸਰ। ਟੂਲਕਿਟ ਕੇਸ ਦੇ ਵਿਚਾਲੇ ਮੈਨੂੰ ਇਹ ਦੱਸ ਦਿਓ ਸਰ ਕਿ ਸਰਕਾਰ ਜਾਂ ਸਰਕਾਰੀ ਤੰਤਰ ਸਹੀ ਸੀ ਜਾਂ ਜੱਜ ਸਾਹਿਬ ਨੇ ਜੋ ਟਿੱਪਣੀ ਕੀਤੀ ਹੈ ਉਹ ਸਹੀ ਹੈ ਸਰ? ਦੁਗਲ ਸਾਹਿਬ ਦੇਖੋ ਜੀ, ਅਜੇ ਤੇ ਟੂਲਕਿਟ ਦਾ ਬੜਾ ਬੁਨਿਆਦੀ ਮਾਮਲਾ ਹੈ, ਇਹ ਤੇ ਸ਼ੁਰੂਆਤੀ ਦੌਰ ਹੈ, ਅਜੇ ਤੇ ਬੇਲ ਹੀ ਹੋਈ ਹੈ, ਅਜੇ ਪੁਲਿਸ ਨੇ ਪੂਰੀ ਇਨਵੈਸਟੀਗੇਸ਼ਨ ਕਰਨੀ ਹੈਗੀ। ਔਰ ਟੂਲਕਿਟ ਆਪਣੇ ਆਪ ਵਿੱਚ ਲੀਗਲ ਨਹੀਂ ਹੈਗਾ। ਤੁਸੀਂ ਅਗਰ ਟੂਲਕਿਟ ਦਾ ਇਸਤੇਮਾਲ ਕਰੋਗੇ ਉਹ ਕੋਈ ਗਤੀਵਿਧੀ ਕਰਨ ਵਾਸਤੇ ਜੋ ਕਾਨੂੰਨ ਦੇ ਅੰਦਰ ਅਨਲੋਫੁਲ ਹੈਗਾ, ਤਾਂ ਫਿਰ ਕਾਨੂੰਨੀ ਕਾਰਵਾਈ ਹੋਏਗੀ। ਹੁਣ ਤਾਂ ਸਿਰਫ ਇੱਕ ਬੰਦੇ ਨੂੰ ਉਹਨਾਂ ਨੇ ਅਰੈਸਟ ਕਰਿਆ ਅਤੇ ਬੇਲ ਹੋ ਗਈ। ਹੁਣ ਪੁਲਿਸ ਜੋ ਹੈ ਤਮਾਮ ਸਾਰੇ ਇਲੈਕਟ੍ਰੋਨਿਕ ਐਵੀਡੈਂਸ ਨੂੰ ਇਕੱਠਾ ਕਰੇਗੀ, ਫਿਰ ਡਾਟਾ ਨੂੰ ਜੋੜਨ ਦੀ ਕੋਸ਼ਿਸ਼ ਕਰੇਗੀ, ਔਰ ਚਲੋ ਕਰ ਵੀ ਲਿਆ, ਔਰ ਜਾਂ ਚਾਰਜਸ਼ੀਟ ਕੋ ਅਦਾਲਤ 'ਚ ਫਾਈਲ ਕਰ ਵੀ ਦਿੱਤੀ, ਫਿਰ ਵੀ ਸਭ ਤੋਂ ਵੱਡੀ ਚੁਣੌਤੀ ਇਹ ਹੋਣੀ ਹੈ ਕਿ ਉਹਨਾਂ ਨੂੰ ਇਹ ਚਾਰਜ ਸਾਬਿਤ ਕਰਨੇ ਪੈਣੇ ਹੈਗੇ ਕਿ ਜੀ ਇਹ ਜੋ ਘਟਨਾ ਘਟਿਤ ਹੋਈ ਇਹਦੇ ਨਾਲ ਇਹ ਭਾਰਤ ਨੂੰ ਨੁਕਸਾਨ ਹੋਇਆ ਜਾਂ ਇਹ ਭਾਰਤ ਦੀ ਪ੍ਰਭੁਤਾ, ਅਖੰਡਤਾ, ਇਹ ਸੁਰੱਖਿਆ 'ਤੇ ਇੰਪੈਕਟ ਹੋ ਸਕਦਾ ਸੀਗਾ। ਅਤੇ ਉਹ ਜਦ ਉਹ ਤਮਾਮ ਸਾਰੀ ਗੱਲਾਂ ਅਦਾਲਤਾਂ 'ਤੇ ਹੈਗੀਆਂ, ਅਜੇ ਕਿਉਂਕਿ ਮੈਟਰ ਸਬ ਜੂਡਿਸ ਹੈਗਾ, ਉਹਦੇ 'ਤੇ ਅਸੀਂ ਕਮੈਂਟ ਨਾ ਕਰੀਏ ਤਾਂ ਅੱਛਾ। ਠੀਕ ਹੈ, ਦਰਸ਼ਕ ਜੀ, ਤੁਸੀਂ ਸਰ ਜਦੋਂ ਇੱਕ ਸਟੋਰੀ ਜਾਂ ਸਕਰੀਨ ਪਲੇ ਤਿਆਰ ਕਰਦੇ ਹੋ, ਇੱਕ ਸਟੋਰੀ ਬੋਰਡ ਤੁਸੀਂ ਆਪਦੇ ਸਾਹਮਣੇ ਰੱਖਦੇ ਹੋ ਤੁਸੀਂ, ਅਤੇ ਉਦੋਂ ਕੀ ਕਿਹੜੀ ਚੀਜ਼ਾਂ ਧਿਆਨ ਰੱਖਦੇ ਹੋ ਤੁਸੀਂ? ਇਹ ਧਿਆਨ ਰੱਖਦੇ ਹੋ ਕਿ ਦੇਸ਼ ਦੀ ਪ੍ਰਭੂ ਸੱਤਾ ਨੂੰ, ਦੇਸ਼ ਦੀ ਅਖੰਡਤਾ ਨੂੰ ਖਤਰਾ ਨਾ ਪੈਦਾ ਹੋ ਜਾਵੇ, ਜਾਂ ਤੁਸੀਂ ਇਹ ਸੋਚਦੇ ਹੋ ਕਿ ਭਾਈ ਅਸੀਂ ਸੱਚ ਦੱਸਣਾ ਅਤੇ ਇੱਕ ਉਸ ਤਰੀਕੇ ਨਾਲ ਦੱਸਣਾ ਕਿ ਲੋਕਾਂ ਤੱਕ ਸੁਨੇਹਾ ਚਲਾ ਜਾਵੇ? ਦਰਸ਼ਕ, ਜੋ ਤੁਸੀਂ ਇਹ ਸਾਰਾ ਕੁਝ ਤਿਆਰ ਕਰਦੇ ਹੋ, ਮੈਂ ਉਹਦਾ ਜਾਣਨਾ ਚਾਹੁੰਦਾ ਕਿਉਂਕਿ ਮੈਂ ਤੁਹਾਨੂੰ ਕਈ ਸੈੱਟ 'ਤੇ ਵੀ ਦੇਖਿਆ ਦਰਸ਼ਕ, ਉਦੋਂ ਤੁਹਾਡੇ ਜ਼ਹਿਨ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਦਾ ਡਰ ਜਾਂ ਖੌਫ ਨਹੀਂ ਹੁੰਦਾ? ਮੈਨੂੰ ਲੱਗਦਾ ਹੁਣ ਡਰ ਜਾਂ ਖੌਫ ਨਾਲ ਕੰਮ ਕਰੋਗੇ ਤੁਸੀਂ ਲੋਕ ਵੀ। ਕਿਉਂਕਿ ਜੀ, ਇਸ ਤਰ੍ਹਾਂ ਹੁੰਦਾ ਜਦੋਂ ਆਪਾਂ ਕੋਈ ਵੀ ਹਕੀਕਤ ਜਾਂ ਕਿਸੇ ਗੱਲ 'ਤੇ ਫਿਲਮ ਬਣਾਉਣੇ, ਕੋਈ ਸਬਜੈਕਟ ਜਿਵੇਂ ਅੱਤਵਾਦ ਦਾ ਦੌਰ ਰਿਹਾ ਉਦੋਂ ਦੀ ਕੋਈ ਸਟੋਰੀ ਹੋ ਜਾਵੇ ਜਾਂ ਹੁਣ ਦੀ ਕੋਈ ਸਟੋਰੀ ਹੈ, ਕਿਸਾਨੀ ਦੇ ਉੱਤੇ ਕੋਈ ਸਟੋਰੀ ਹੈ, ਜੋ ਕੁਛ ਵਾਪਰਿਆ ਉਹਨੂੰ ਅਗਰ ਸਕਰੀਨ 'ਤੇ ਦਿਖਾਉਣਾ, ਜੋ ਕੁਛ ਉੱਥੇ ਹੋਇਆ ਉਹ ਤਾਂ ਲਿਖਣਾ ਹੀ ਪਏਗਾ ਜੋ ਉੱਥੇ ਵਾਰਤਾਲਾਪ ਕੀਤਾ ਗਿਆ। ਮੈਂ ਦੁਗਲ ਸਾਹਿਬ ਨੂੰ ਵੀ ਪੁੱਛੂੰਗਾ ਵੀ ਸਰ, ਜਿਸ ਤਰ੍ਹਾਂ ਹੁਣ ਸਾਡੇ ਜਿਹੜੇ ਜਿੰਨੇ ਵੀ MP ਹੈਗੇ ਆ, ਜਦੋਂ ਆ ਲੋਕ ਸਭਾ ਦੇ ਵਿੱਚ ਪਿੱਛੇ ਚੱਲ ਰਹੀ ਸੀ ਜਿਹੜੀ ਭਾਸ਼ਾ ਯੂਜ਼ ਕਰ ਰਹੇ ਸੀ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ, ਕਿਸਾਨਾਂ ਨੂੰ ਪਰਜੀਵੀ ਤੱਕ ਬੋਲ ਗਿਆ, ਗੰਦੀ ਨਾਲੀ ਦੇ ਕੀੜੇ ਸ਼ਬਦ ਜਿਹੜਾ ਇਹ ਬੋਲ ਗਿਆ, ਕਿ ਇਹਨਾਂ ਲੋਕਾਂ 'ਤੇ ਵੀ ਇਹ ਕਾਨੂੰਨ ਲਾਗੂ ਹੋਊਗਾ ਜਿਨ੍ਹਾਂ ਨੇ ਬਣਾਏ ਆ ਜੀ ਇਹ ਕਾਨੂੰਨ, ਜਾਂ ਸਾਡੇ ਜਿਹੜੇ ਫਿਲਮਾਂ ਵਾਲੇ ਜਾਂ ਹੋਰ ਲੋਕ ਆ ਜਿਹੜੇ ਵਿਚਾਰੇ ਸੋਸ਼ਲ ਨੈਟਵਰਕ 'ਤੇ ਆਪਣਾ ਟਾਈਮ ਪਾਸ ਕਰਦੇ ਆ, ਉਹਨਾਂ ਵਾਸਤੇ ਹੀ ਲਾਗੂ ਹੋਣਗੇ ਜੀ? ਦੁਗਲ ਸਾਹਿਬ ਸਰ, ਜਵਾਬ ਦੇਣਾ ਚਾਹੋਗੇ? ਦੇਖੋ ਜੀ, ਜੋ ਚੀਜ਼ ਪਾਰਲੀਮੈਂਟ 'ਚ ਬੋਲੀ ਜਾਂਦੀ ਹੈ ਉਹ ਪਾਰਲੀਮੈਂਟਰੀ ਪ੍ਰਿਵਿਲੇਜ ਦੇ ਤਹਿਤ ਬੋਲੀ ਜਾਂਦੀ ਹੈ, ਅਤੇ ਮੈਂ ਜੇ ਨਹੀਂ ਕਹਿ ਸਕਦਾ ਕਿ ਕੀ ਗੱਲ ਬੋਲੀ ਗਈ ਕੀ ਨਹੀਂ ਬੋਲੀ ਗਈ, ਲੇਕਿਨ ਪਾਰਲੀਮੈਂਟ 'ਚ ਜੋ ਵੀ ਗੱਲ ਕੋਈ ਵੀ MP ਬੋਲਦਾ ਹੈਗਾ ਉਹਨੂੰ ਪਾਰਲੀਮੈਂਟਰੀ ਪ੍ਰਿਵਿਲੇਜ ਦੀ ਪ੍ਰੋਟੈਕਸ਼ਨ ਮਿਲਦੀ ਹੈਗੀ, ਉਹਦੇ ਬਰਖਲਾਫ ਕਾਨੂੰਨੀ ਕਾਰਵਾਈ ਕੀਤੀ ਨਹੀਂ ਜਾ ਸਕਦੀ। ਅਗਰ ਉਹ ਸੇਮ ਗੱਲ ਮਤਲਬ ਪਾਰਲੀਮੈਂਟ ਤੋਂ ਬਾਹਰ ਆ ਕੇ ਬੋਲੇਗਾ ਤਾਂ ਤਾਂ ਕਾਨੂੰਨ ਉਹਨੂੰ ਫੜੇਗਾ, ਬਟ ਅਗਰ ਪਾਰਲੀਮੈਂਟ ਦੇ ਵਿੱਚ ਬੋਲਾ ਗਿਆ ਤਾਂ ਸੰਵਿਧਾਨ ਨੇ ਹੀ ਇਹ ਤਮਾਮ ਸਾਰਾ ਪ੍ਰਿਵਿਲੇਜ ਜੋ ਟ੍ਰੀਟਮੈਂਟ ਹੈਗੀ ਇਹ ਪਾਰਲੀਮੈਂਟੇਰੀਅਨਸ ਨੂੰ ਦਿੱਤਾ ਹੈਗਾ। ਲੇਕਿਨ ਸਵਾਲ ਅਲਟੀਮੇਟਲੀ ਦੇਖਣਾ ਇਹ ਹੈਗਾ ਕਿ ਇਹ ਜੋ ਰੂਲਸ ਹੈਗੇ ਇਹ ਕਿਸ ਹੱਦ ਤੱਕ ਕਾਰਗਰ ਹੋ ਪਾਉਣਗੇ ਜਾਂ ਨਹੀਂ ਹੋ ਪਾਉਣਗੇ, ਇਹ ਬੜੇ ਸਵਾਲੀਆ ਨਿਸ਼ਾਨ ਹੈ। ਕਿਉਂ? ਕਿਉਂਕਿ ਬਹੁਤ ਸਾਰੇ ਲੋਕ ਕਹਿੰਦੇ ਪਏ ਕਿ ਦੇਖੋ ਜੀ, ਤੁਸੀਂ ਇਸ ਰੂਲਸ ਨੂੰ ਇਨਫੋਰਸ ਕਿਸ ਤਰ੍ਹਾਂ ਕਰੋਗੇ ਉਹਨਾਂ ਲੋਕਾਂ ਦੇ ਬਰਖਲਾਫ ਜੋ ਭਾਰਤ ਦੇ ਬਾਹਰ ਬੈਠੇ ਹੈਗੇ, ਕਿਉਂਕਿ ਉਹ ਭਾਰਤ ਦੇ ਬਾਹਰ ਬੈਠੇ ਉਹ ਕਹਿਣਗੇ ਜੀ ਅਸੀਂ ਤੁਹਾਡੇ ਕਾਨੂੰਨਾਂ ਨੂੰ ਮੰਨਦੇ ਹੀ ਨਹੀਂ ਹੈਗੇ, ਔਰ ਤੁਸੀਂ ਅਗਰ ਬਲੌਕ ਵੀ ਕਰਨਾ ਚਾਹੋਗੇ ਤਾਂ ਕੇਵਲ ਇੰਡੀਆ 'ਚ ਹੀ ਬਲੌਕ ਕਰੋਗੇ ਨਾ। ਲੇਕਿਨ ਲੋਕ ਅੱਜ ਕੱਲ੍ਹ ਇੰਨੇ ਜ਼ਿਆਦਾ ਸ਼ਾਤਰ ਹੋ ਗਏ ਨੇ
कि वो आजकल नए नए तरह के टेक्नोलॉजिकल टूल्स इस्तेमाल करते हैं, चाहे वो वर्चुअल प्राइवेट नेटवर्क हो जाए, चाहे वो एनोनिमाइजर हो जाए, ताकि वो जो ब्लॉक्ड कंटेंट है उन्हें भी देखा जा सकता है। तो टेक्निकली बड़ी ज्यादा चुनौतियां हैं, कानून लाना एक चीज होती है, लेकिन कानून इफेक्टिवली इनफोर्स करना दूसरी चीज होती है। फिर तो गलत है केपी जी, अगर लोग सभा च गाली गलोच तक कर सकते, गंदी शब्दावली बोल सकते, तो फिर हर बंदे नागरिक नू हक है, क्योंकि आजाद है जी, हर बंदे नू आजादी है बोलने की, जिहड़ा कानून साडा आजादी भी दिंदा, असी कोई भी गल कहना चाहुंदे असी कह सकते हैं, तो यह मतलब हक खोण वाली गल होगी जी। फिर ये जो लॉ है गला कुटन वाली गल होगी भी, कोई बंदा बोल नहीं सकूगा कल नूं। साहब औलख साहब ये कहना चाहते हैं कि उन्होंने तो प्रिविलेज है, तो जी इन्हों की प्रिविलेज हैगी है वो खत्म की जा रही है, सीधा सवाल है दुग्गल साहब। बिल्कुल जी, देखो जी अजय जो रूल्स बन के आए हैं वो बहुत सारे ग्रे एरिया है, और वो ग्रे एरिया नू बेस्ट है अदालत ही डिसाइड करेगी कि यह कानूनी तरीके से पैर ते खड़े हो सकते या नहीं हो सकते। क्योंकि मेरा मानना है कि बहुत सारे रूल प्रावधान है जो IT एक्ट के प्रोविजन से बियॉन्ड जाते हैं, और साडा एक बड़ा पुराना कानूनी सिद्धांत है कि अगर प्राइमरी लॉ तुहानू कुछ गल्लां कहिंदा है तो उसके अंदर जो रूल्स एंड रेगुलेशंस बनाए जाते हैं वो प्राइमरी लॉ दे परे नहीं जा सकते। मैं गल्लां हैगियां बहुत सारे लोग रेज भी करते पे हैं, बहुत जल्दी मैंने लगता है कि इन्हें किथे ना किथे एड्रेस करना पैना। चलो मैं एक और छोटा ब्रेक लूंगा, मानिक आ रहा है, मैं ब्रेक तो बाद आ रहा हूँ तुहाडे कोले। पोर्नोग्राफी है जिहड़ा वो भी बड़ा वड्डा मसला है, वो बड़ा सीरीयस मसला है, उनके लिए एक जी मैकेनिज़म वो भी तैयार किया जा रहा, बहुत सारे सवाल उनके बारे रिपोर्ट भी आ चुकी है, तो उस रिपोर्ट तो बाद ही सारा कुछ किया जा रहा। पर कि हुण सरकारी कंट्रोल विच होवेगा डिजिटल इंडिया, साडा मूल सवाल यही है, तो सवाल जिहड़ा साडा रह गया वह भी आके पुछा कि जे डिजिटल न्यूज़ प्लेटफॉर्म है कि उन्होंने की असर होगा। वापस आ रहे हैं सोशल मीडिया लिए केंद्रीय गाइडलाइनस से किसान की मिले। मानिक तुम अपनी गल भी रख लियो, तो मेरा एक सवाल भी ना ले लो, जो ये सारिया गाइडलाइनस आदियाँ साडा मेन स्ट्रीम मीडिया जिहड़ा वो खुशी जाहिर कर रहा, वो खुशी जाहिर क्यों कर रहा है, एक तो मैं ये समझा दो मानिक, तो तुम अपनी गल भी रख लो। देखो जी खुशी जाहर करना, बिल्कुल खुशी जाहर करना जो है वो बिल्कुल जायज है इन्हों का मेन स्ट्रीम मीडिया का, क्योंकि जिहड़ी नकेल एक अपने यूट्यूब मीडिया ने, अपना यूट्यूब से जो मीडिया चलता है जिन्होंने कह रहे डिजिटल मीडिया चलता है, उन्होंने जिहड़ी अपना मेन स्ट्रीम मीडिया उत्ते बड़ी नकेल कसी हुई है। तो आवाज आ रही है जी मेरी? जी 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 बोलो बोलो मानिक। उस तो बाद क्योंकि जो इन्होंने हम जो इन्होंने यूट्यूब के उत्ते सेंसरशिप ला देनी है, जो इन्होंने फेसबुक से सेंसरशिप ला देनी है, जो इन्होंने ट्विटर से अपने कंट्रोल कर लेना सारा कुछ, तो ओबियसली जिवें गवर्नमेंट ने मैं कहूँगा जो मेन स्ट्रीम मीडिया अपने काबू च किया आ, तो उन्होंने जी प्रेजेंस है वो ज्यादा दिखनी है, क्योंकि इन्हों तो दोबारा फिर खिंच देना है जो अपना डिजिटल मीडिया का जो यूट्यूब से मीडिया चलता है जो कि हूं तक खुल के ज्यादातर खुल के ही बोल रहे हैं, इस करके मेनस्ट्रीम मीडिया खुश हो रहा है। दूजी गल जी मैं कहना चाहता सी वो ये भी जिहड़ा इस गवर्नमेंट ने एक ओवरसाइट कमेटी की गल की है भी जी जिदे दुग्गल साहब ने कहा भी अपना जी एक अदालत तय करूगी भी वो की गलत है की सही है जी इन्होंने जिहड़ा एक करूगी, पर मेरे हिसाब नाल इन्होंने अदालत दे नाल नाल गवर्नमेंट अथॉरिटी की भी गल की जी गवर्नमेंट अथॉरिटी एक ओवरसाइट कमेटी आ ਉਹ ਪੁਆਇੰਟ ਆਊਟ ਕਰੂਗੀ ਜਾਂ ਜਿਹੜੇ ਇੰਟਰਮੀਡੀਏਟ ਹੋਣਗੇ ਜਾਂ ਜਿੱਦਾਂ ਫੇਸਬੁੱਕ ਜਾਂ ਟਵਿੱਟਰ ਵਾਲੇ ਨੇ ਉਹਨਾਂ ਨੂੰ ਇੱਕ ਆਫਿਸ ਚੀਫ ਆਫਿਸਰ ਇੱਕ ਅਪੁਆਇੰਟ ਕਰਨਾ ਪਊਗਾ ਜਿਹਦੇ 'ਚ ਇੰਟਰਮੀਡੀਏਟ ਕਮੇਟੀ ਜਿਹੜੀ ਬਣਾਉਣਗੇ ਉਹ ਤਾਂ ਦੱਸੂਗੀ ਵੀ ਕੀ ਗਲਤ ਹੈ ਕੀ ਸਹੀ ਹੈ ਉਹਦੇ ਬਾਰੇ ਕੀ ਇਨਫੋਰਮੇਸ਼ਨ ਲੈਣੀ ਆ। ਹੁਣ ਵੱਡਾ ਸਵਾਲ ਇਹ ਹੈ ਵੀ ਜਿਹੜੀ ਇੰਟਰਮੀਡੀਏਟ ਕਮੇਟੀ ਹੋਊਗੀ ਉਹ 'ਚ ਕੌਣ ਹੋਊਗਾ, ਉਹਦੇ 'ਚ ਮਤਲਬ ਹੋਮ ਮਿਨਿਸਟਰੀ ਦੇ ਬੰਦੇ ਹੋਣਗੇ, ਉਹਦੇ 'ਚ ਮਤਲਬ ਸਰਕਾਰ ਆਫਿਸਰ ਨੂੰ ਅਪੁਆਇੰਟ ਕਰੂਗੀ ਜਾਂ ਕੌਣ ਹੋਣਗੇ, ਜੇ ਮੰਨ ਲਓ ਉਹ ਮੰਨ ਲਓ ਸਰਕਾਰ ਉਹ ਇੰਟਰਮੀਡੀਏਟ ਕਮੇਟੀ ਮੰਨ ਲਓ ਬਣਾਉਂਦੀ ਆ ਤਾਂ ਓਬਵੀਅਸਲੀ ਉਹ ਸਰਕਾਰ ਦਾ ਪੱਖ ਪੂਰੂਗੀ, ਜਿਹੜੇ ਸਰਕਾਰ ਦੇ ਅਗੇਂਸਟ ਗੱਲ ਕਰਨਗੇ ਉਹ ਤਾਂ ਜੀ ਉਹ ਦੂਜੇ ਤੁਹਾਡੇ ਗਲਤ ਹੋ ਗਏ ਤੇ ਉਹਨੂੰ ਤੁਸੀਂ ਅੰਦਰ ਪਾ ਦਿਓ ਜਾਂ ਉਹਦੇ ਖਿਲਾਫ ਕਾਨੂੰਨ ਚ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰ ਦਿਓ, ਤੇ ਜਿਹੜੇ ਸਰਕਾਰ ਦੇ ਹੱਕ ਚ ਬੋਲਣਗੇ ਉਹਨਾਂ ਤੇ ਕੋਈ ਕਾਰਵਾਈ ਨਾ ਕਰੂਗੀ। ਮਤਲਬ ਵੱਡੀ ਗੱਲ ਇਹ ਹੈ ਵੀ ਇਹਦੇ 'ਚ ਜਿਹੜਾ ਫੈਸਲਾ ਲੈਣ ਵਾਲਾ ਉਹ ਕੌਣ ਹੋਊਗਾ, ਉਹ ਸਰਕਾਰ ਹੀ ਹੋਊਗੀ, ਸਰਕਾਰ ਨੇ ਲੋਕਾਂ ਦੇ ਸ਼ਿਕੰਜਾ ਕਸਣਾ ਵੀ ਉਹ ਸਰਕਾਰ ਦੇ ਖਿਲਾਫ ਨਾ ਬੋਲ ਸਕਣ। ਅੱਜ ਦੇ ਟਾਈਮ ਤੇ ਹੋਇਆ ਕੀ ਪਿਆ, ਅੱਜ ਦੇ ਟਾਈਮ ਤੇ ਹੋਇਆ ਇਹ ਹੈ ਵੀ ਲੋਕ ਆਪਣੀ ਆਵਾਜ਼ ਵੱਡੀ ਕਰਨ ਲੱਗ ਗਏ ਆ, ਜਿੱਦਾਂ ਤੁਸੀਂ ਦੇਖੋਗੇ ਵੀ ਟਵਿੱਟਰ ਤੇ ਕੱਲ ਦੇ ਦਿਨ 'ਚ ਮੋਦੀ ਨੌਕਰੀ ਦੋ ਤੇ ਮੋਦੀ ਰੋਜ਼ਗਾਰ ਦੋ ਵਰਗੇ ਹੈਸ਼ਟੈਗ ਵਰਲਡ ਲੈਵਲ ਤੇ ਟ੍ਰੈਂਡ ਕੀਤੇ ਨੇ, ਵਰਲਡ ਲੈਵਲ ਤੇ ਮੰਨ ਲਓ ਵੀ 6-6 ਮਿਲੀਅਨ ਇੱਕ ਇੱਕ ਹੈਸ਼ਟੈਗ ਤੇ ਟਵੀਟ ਹੋਇਆ ਹੈਗਾ, ਲੋਕਾਂ ਨੇ ਟਵੀਟ ਕੀਤਾ, ਨੌਜਵਾਨਾਂ ਨੇ
ਗ੍ਰੈਜੂਏਟ ਕੀਤਾ ਵੀ ਸਾਨੂੰ ਨੌਕਰੀ ਚਾਹੀਦੀ ਆ ਤੇ ਉਦਾਂ ਦੀ ਚੀਜ਼ਾਂ ਵਰਲਡ ਲੈਵਲ ਤੇ ਪਤਾ ਲੱਗਦਾ ਵੀ ਜਿਹੜਾ ਗਵਰਨਮੈਂਟ ਆ ਉਹ ਜੋਬਸ ਲਈ ਕੁਛ ਨਹੀਂ ਕਰ ਰਹੀ ਸਿਰਫ ਇੱਕ ਪ੍ਰੋਪਾਗੈਂਡਾ ਇਹਨਾਂ ਨੇ ਚਲਾਇਆ ਹੋਇਆ ਉਹਦੇ ਲਈ ਲੋਕਾਂ ਨੂੰ ਖੁਸ਼ ਕਰਨ ਨੂੰ ਫਿਰਦੀ ਆ ਤੇ ਜਿਹੜੀ ਸਰਕਾਰ ਹੈ ਕਿਤੇ ਨਾ ਕਿਤੇ ਉਹ ਚੀਜ਼ਾਂ ਤੇ ਕਾਬੂ ਕਰਨਾ ਚਾਹੁੰਦੀ ਹੈ ਉੱਥੇ ਡਰਾਉਣਾ ਚਾਹੁੰਦੀ ਹੈ ਵੀ ਤੁਸੀਂ ਜੇ ਸਰਕਾਰ ਦੇ ਖਿਲਾਫ ਬੋਲੋਗੇ ਤਾਂ ਤੁਹਾਡੇ ਤੇ ਕਾਨੂੰਨੀ ਕਾਰਵਾਈ ਹੋਊਗੀ ਤੇ ਇਸ ਕਰਕੇ ਤੁਸੀਂ ਇੱਥੇ ਵੀ ਚੁੱਪ ਕਰ ਜਾਓ ਉਹੀ ਉਹੀ ਤੁਹਾਡੇ ਉਹੀ ਏਦਾਂ ਦੇ ਜਿਹੜੇ ਸੋਸ਼ਲ ਮੀਡੀਆ ਚੈਨਲਸ ਨੇ ਉਹਨਾਂ ਤੇ ਸ਼ਿਕੰਜਾ ਕੱਸਿਆ ਜਾਊਗਾ ਤੇ ਤਾਂ ਹੀ ਜਿਹੜੇ ਦੂਜੇ ਮੇਨਸਟ੍ਰੀਮ ਮੀਡੀਆ ਵਾਲੇ ਖੁਸ਼ ਹੋ ਰਹੇ ਨੇ ਠੀਕ ਆ ਦੁੱਗਲ ਸਾਹਿਬ ਤੁਸੀਂ ਮੀਡੀਆ ਦੇ ਵਿੱਚ ਬੜਾ ਲੰਮਾ ਸਮਾਂ ਕੰਮ ਕੀਤਾ ਇਹ ਸਵਾਲ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਸੀਗਾ ਪਰ ਇਹ ਸਵਾਲ ਮੈਂ ਮਾਨਿਕ ਨੂੰ ਪੁੱਛ ਲਿਆ ਪਰ ਮਾਨਿਕ ਨੇ ਜਿਹੜਾ ਰਿਵਰਟ ਕੀਤਾ ਸਰ ਤੁਸੀਂ ਉਸ ਨਾਲ ਇਤਫਾਕ ਰੱਖਦੇ ਹੋ ਦੇਖੋ ਜੀ ਅੱਜ ਦੇ ਤਰੀਕੇ 'ਚ ਅਗਰ ਤੁਸੀਂ ਆਈ ਟੀ ਐਕਟ ਨੂੰ ਦੇਖੋ ਤੇ ਆਈ ਟੀ ਐਕਟ ਕਿੱਥੇ ਵੀ ਨਿਊਜ਼ ਨੂੰ ਰੈਗੂਲੇਟ ਕਰਨ ਵਾਸਤੇ ਬਣਾਇਆ ਨਹੀਂ ਗਿਆ ਸੀਗਾ ਲੇਕਿਨ ਹੁਣ ਜੋ ਨਏ ਰੂਲਸ ਆਏ ਨੇ ਉਹ ਗੱਲ ਕਰਦੇ ਪਏ ਨਿਊਜ਼ ਔਰ ਕਰੰਟ ਅਫੇਅਰਸ ਦੀ ਉਹ ਗੱਲ ਕਰਦੇ ਪਏ ਹੈਗੇ ਪਬਲਿਸ਼ਰਸ ਆਫ ਨਿਊਜ਼ ਐਂਡ ਕਰੰਟ ਅਫੇਅਰਸ ਦੀ ਦੂਜੀ ਗੱਲ ਅਗਰ ਤੁਸੀਂ ਰੂਲਸ ਨੂੰ ਦੇਖੋ ਤਾਂ ਇਹਦੇ 'ਚ ਇੰਨੇ ਸਾਰੇ ਜੋ ਚੀਜ਼ਾਂ ਇੰਨੀ ਬਰੋਡਲੀ ਤਰੀਕੇ ਨਾਲ ਡਿਫਾਈਨ ਕੀਤੀ ਗਈਆਂ ਹੈਗੀਆਂ ਤੇ ਕਿੱਥੇ ਨਾ ਕਿੱਥੇ ਬਹੁਤ ਸਾਰੀ ਚੀਜ਼ਾਂ ਉਹਦੇ ਅੰਦਰ ਆ ਸਕਦੀਆਂ ਮੇਰੇ ਹਿਸਾਬ ਨਾਲ ਤੇ ਅੱਜ ਤਰੀਕੇ 'ਚ ਤੁਸੀਂ ਅਗਰ ਟਵਿੱਟਰ 'ਚ ਟਵੀਟ ਪਾਉਂਦੇ ਹੋ ਤਾਂ ਵੀ ਤੁਸੀਂ ਨਿਊਜ਼ ਐਂਡ ਕਰੰਟ ਅਫੇਅਰਸ ਕ੍ਰੀਏਟਰ ਹੋਵੇ ਕਿਉਂ ਕਿਉਂਕਿ ਜੋ ਡੈਫੀਨੇਸ਼ਨ ਦਿੱਤੀ ਗਈ ਉਹ ਇੰਨੀ ਬਰੋਡ ਹੈਗੀ ਕਿ ਹਰ ਉਹ ਟਵੀਟ ਜੋ ਰੀਸੈਂਟ ਗੱਲ ਦੇ ਬਾਰੇ 'ਚ ਗੱਲ ਕਰੇ ਜਾਂ ਅਨਾਲਿਸਿਸ ਦੇ ਜਾਂ ਟਿੱਪਣੀ ਦੇਵੇ ਉਹ ਵੀ ਨਿਊਜ਼ ਔਰ ਕਰੰਟ ਅਫੇਅਰਸ ਆ ਜਾਏਗਾ ਤਾਂ ਉੱਥੇ ਤੁਸੀਂ ਹੁਣ ਅਗਰ ਓਵਰਸਾਈਟ ਮਕੈਨਿਜ਼ਮ ਕਰਨ ਲੱਗੇ ਹੋ ਜਦ ਓਰੀਜਨਲ ਤੁਹਾਡਾ ਮਦਰ ਲੈਜਿਸਲੇਸ਼ਨ ਤੁਹਾਨੂੰ ਇਸ ਤਰ੍ਹਾਂ ਦੀ ਡਾਇਰੈਕਸ਼ਨ 'ਚ ਜਾਣਾ ਵਾਸਤੇ ਨਹੀਂ ਕਹਿੰਦਾ ਤੁਸੀਂ ਬਿਲਕੁਲ ਪੈਰਲਲ ਇੱਕ ਸਿਸਟਮ ਬਣਾਉਂਦੇ ਪਏ ਹੋ ਜੋ ਕਿੱਥੇ ਨਾ ਕਿੱਥੇ ਲੌਂਗ ਰਨ 'ਚ ਜੋ ਮਦਰ ਲੈਜਿਸਲੇਸ਼ਨ ਹੈ ਉਹਦੇ ਓਬਜੈਕਟਸ ਨੂੰ ਵਾਇਲੇਟ ਕਰਦਾ ਹੈ ਅਤੇ ਮੈਨੂੰ ਤਾਂ ਹੀ ਲੱਗਦਾ ਕਿ ਬਹੁਤ ਸਾਰੇ ਇਸ਼ੂਜ਼ ਹੈਗੇ ਜੋ ਇਫੈਕਟਿਵਲੀ ਇਨਫੋਰਸ ਕਰਨੇ ਮੁਸ਼ਕਿਲ ਹੋ ਜਾਣਗੇ ਔਰ ਮੈਂ ਸਰ ਦੁੱਗਲ ਸਾਹਿਬ ਮਾਫ਼ ਕਰਨਾ ਮੈਂ ਤਾਂ ਰੋਕ ਰਿਹਾ ਮੈਂ ਸਿੱਧਾ ਸਵਾਲ ਕਰ ਲਾਂ ਸਰ ਜਿਹੜੇ ਸਰ ਇੱਕ ਜਿਹਨੂੰ ਇਹ ਕਹਿ ਲਈਏ ਕਿ ਇੱਕ ਇੰਟਰਨੈਟ ਦੇ ਇੱਕ ਨਵਾਂ ਹੜ੍ਹ ਜਿਹਾ ਆ ਗਿਆ ਡਿਜੀਟਲ ਨਿਊਜ਼ ਪਲੇਟਫਾਰਮ ਦਾ ਸਰ ਉਹ ਝੜ ਜੂਗਾ ਹੁਣ ਦੇਖੋ ਜੀ ਡਿਜੀਟਲ ਨਿਊਜ਼ ਕਿੱਥੇ ਨਹੀਂ ਚੜ੍ਹਨ ਵਾਲੀ ਇੰਟਰਨੈਟ ਨੂੰ ਕੋਈ ਵੀ ਆਦਮੀ ਕੋਈ ਵੀ ਸੋਸ਼ਲ ਮੀਡੀਆ ਰੈਗੂਲੇਟ ਕੋਈ ਨਹੀਂ ਕਰ ਪਾਏਗਾ ਸੋਸ਼ਲ ਮੀਡੀਆ ਜੋ ਹੈਗਾ ਨਾ ਇੰਨਾ ਵੱਡਾ ਇੱਕ ਫੀਨੋਮੀਨਨ ਬਣ ਚੁੱਕਿਆ ਹੈ ਕਿ ਕੋਈ ਸਰਕਾਰ ਉਹਨੂੰ ਰੈਗੂਲੇਟ ਅਜੇ ਨਹੀਂ ਕਰ ਸਕਦੀ ਦੁੱਗਲ ਸਾਹਿਬ ਸਿੱਧਾ ਇਹ ਮੰਨ ਕੇ ਚੱਲੀਏ ਦੁੱਗਲ ਸਾਹਿਬ ਆਪਾਂ ਸਿੱਧਾ ਇਹ ਮੰਨ ਕੇ ਚੱਲੀਏ ਸਿਰਫ ਇੱਕ ਡਰਾਵੇ ਦਾ ਸੰਕੇਤ ਹੈ ਡਰਾਵੇ ਦਾ ਹਥਿਆਰ ਹੈ ਸਰਕਾਰੀ ਇਹ ਰੈਗੂਲੇਟ ਤੁਸੀਂ ਕਹਿ ਰਹੇ ਨਹੀਂ ਕਰ ਪਾਵਾਂਗੇ ਫਿਰ ਕਿਵੇਂ ਮੰਨਣਾ ਇਹਨੂੰ ਮੈਂ ਦੇਖੋ ਜੀ ਅਗਰ ਮੈਜੋਰਿਟੀ ਤੁਸੀਂ ਅਗਰ ਸਰਕਾਰ ਹੈਗੀ ਹੋ ਤਾਂ ਤੁਸੀਂ ਸਿਰਫ ਇੰਡੀਆ ਦੇ ਅੰਦਰ ਇੱਕ ਚੀਜ਼ ਨਾਲ ਬਲੌਕ ਕਰ ਪਾਓਗੇ ਨਾ ਇੰਡੀਆ ਦੇ ਬਾਹਰ ਤੇ ਬਲੌਕ ਕਰ ਨਹੀਂ ਸਕਦੇ ਨਾ ਕਿਉਂਕਿ ਇੰਟਰਨੈਟ ਗਲੋਬਲ ਪਲੇਟਫਾਰਮ ਹੈਗਾ ਸੋਸ਼ਲ ਮੀਡੀਆ ਦੀ ਕੰਪਨੀਆਂ ਗਲੋਬਲ ਹੈਗੀਆਂ ਅਗਰ ਤੁਸੀਂ ਜੋ ਵੀ ਬਲੌਕ ਕਰਨਾ ਚਾਹੋਗੇ ਜਾਂ ਜੋ ਰੂਲਸ ਐਂਡ ਰੈਗੂਲੇਸ਼ਨ ਬਣਾਓਗੇ ਉਹ ਇੰਡੀਆ ਵਾਸਤੇ ਬਣਾਓਗੇ ਨਾ ਬਾਹਰ ਤੇ ਫਿਰ ਵੀ ਰਹੇਗੀ ਅਸੀਂ ਅੱਖਾਂ ਬੰਦ ਕਰਕੇ ਕਹਿ ਦਈਏ ਦੁੱਗਲ ਸਾਹਿਬ ਇਹਨੂੰ ਇਸ ਤਰੀਕੇ ਸਮਝ ਲਵਾਂ ਦੁੱਗਲ ਸਾਹਿਬ ਕਿ ਪਿਕ ਐਂਡ ਚੂਜ਼ ਵੀ ਹੋ ਸਕਦਾ ਇਸ ਗਾਈਡਲਾਈਨਸ ਦੇ ਜ਼ਰੀਏ ਕਿ ਕਿਹਨੂੰ ਨਕੇਲ ਕਸਣੀ ਹੈ ਤੇ ਕਿਹਨੂੰ ਨਹੀਂ ਕਸਣੀ ਗਾਈਡਲਾਈਨਸ ਬਹੁਤ ਵੱਡੀ ਡਿਸਕ੍ਰਿਪਸ਼ਨ ਦਿੰਦੀ ਪਈ ਹੈ ਸਰਕਾਰ ਦੇ ਅਲੱਗ ਅਲੱਗ ਮਹਿਕਮਾ ਨੂੰ ਉਹ ਡਿਸਕ੍ਰਿਪਸ਼ਨ ਕਿਸ ਤਰ੍ਹਾਂ ਇਸਤੇਮਾਲ ਹੋਏਗੀ ਕੀ ਚੈੱਕਸ ਐਂਡ ਬੈਲੈਂਸਿਸ ਹੋਣੇ ਚਾਹੀਦੇ ਉਹ ਫਿਲਹਾਲ ਨਜ਼ਰ ਨਹੀਂ ਆਉਂਦੇ ਉਹ ਫੈਕਟਸ ਆਫ ਈਚ ਕੇਸ ਨੂੰ ਦੇਖਿਆ ਜਾਵੇਗਾ ਲੇਕਿਨ ਹਾਂ ਜਿੰਨਾ ਜ਼ਿਆਦਾ ਚੈੱਕਸ ਐਂਡ ਬੈਲੈਂਸਿਸ ਹੋਏਗੀ ਜਿੰਨਾ ਜ਼ਿਆਦਾ ਟ੍ਰਾਂਸਪੇਰੈਂਸੀ ਹੋਏਗੀ ਉਹਨਾਂ ਜ਼ਿਆਦਾ ਅੱਛੇ ਚਾਂਸਸ ਹੋ ਜਾਣਗੇ ਕਿ ਰੂਲ ਹੋਰ ਕਾਮਯਾਬ ਹੋਣ ਹਾਂ ਮਾਨੇ ਕੀ ਕਰ ਰਹੇ ਹੋ ਤੁਸੀਂ ਕੇਪੀ ਜੀ ਪੁੱਛਿਆ ਵੀ ਜਿਹੜੇ ਰੂਲ ਪਿਕ ਐਂਡ ਚੂਜ਼ ਹੋਊਗਾ ਮੈਂ ਕਹਿੰਦਾ ਬਿਲਕੁਲ ਹੋਊਗਾ ਹੀ ਪਿਕ ਐਂਡ ਚੂਜ਼ ਇਸ ਤੋਂ ਇਲਾਵਾ ਕੁਝ ਹੋਣਾ ਹੀ ਨਹੀਂ ਜਿਹੜੀ ਕਮੇਟੀ ਹੋਊਗੀ ਸਰਕਾਰ ਪੱਖੀ ਹੋਊਗੀ ਉਹਨਾਂ ਨੇ ਕੀ ਕਰਨਾ ਵੀ ਜਿਹੜੇ ਗਵਰਨਮੈਂਟ ਦੇ ਅਗੇਂਸਟ ਗੱਲ ਕਰਨਗੇ ਗਵਰਨਮੈਂਟ ਦੇ ਮੰਨ ਲਓ ਵੀ ਉਹਨਾਂ ਦੇ ਜਿਹੜੇ ਗਲਤ ਫੈਸਲੇ ਉਹਨਾਂ ਦੇ ਬਾਰੇ ਗੱਲ ਕਰਨਗੇ ਜਾਂ ਜਿਹੜੇ ਉਹਨਾਂ ਦੇ ਅਗੇਂਸਟ ਪ੍ਰੋਟੈਸਟ ਹੋ ਰਹੇ ਨੇ ਜਿੱਦਾਂ ਫਾਰਮਰਸ ਪ੍ਰੋਟੈਸਟ ਆ ਉਹਨਾਂ ਦੀ ਗੱਲ ਕਰਨਗੇ ਤੇ ਉਹਨਾਂ ਨੂੰ ਹੀ ਪਿਕ ਐਂਡ ਚੂਜ਼ ਜਿਹੜੀ ਇਹਨਾਂ ਦੀ ਗੱਲ ਕੀਤੀ ਹੈ ਓਵਰਸਾਈਟ ਕਮੇਟੀ ਕਰੂਗੀ ਤੇ ਉਸ ਤੋਂ ਬਾਅਦ ਉਹਨਾਂ ਤੇ ਹੀ ਕਾਨੂੰਨੀ ਕਾਰਵਾਈ ਕਰੂਗੀ ਤਾਂ ਕਿ ਜਿਹੜੇ ਹੋਰ ਨੇ ਬੋਲਣ ਵਾਲੇ ਉਹ ਡਰ ਜਾਣ ਜਾਂ ਜਿਹੜੇ ਮੰਨ ਲਓ ਘਰ ਬੈਠ ਕੇ ਬੋਲ ਰਿਹਾ ਹੈ ਜਿਹੜੇ ਘਰ ਬੈਠ ਕੇ ਲੋਕ ਆਪਣੀ ਆਵਾਜ਼ ਰੱਖ ਰਹੇ ਆਪਣੀ ਗੱਲ ਰੱਖ ਰਹੇ ਸਰਕਾਰ ਦੇ ਖਿਲਾਫ਼ ਉਹ ਡਰ ਜਾਣ ਤੇ ਉਹਨਾਂ ਤੇ ਨਕੇਲ ਕਸੀ ਜਾ ਸਕੇ ਸਰਕਾਰ ਦੇ ਜਿਹੜੇ ਹੱਕ 'ਚ ਬੋਲਣ ਵਾਲੇ ਉਹਨਾਂ ਨੂੰ ਕੁਛ ਵੀ ਨਹੀਂ ਕਹਿਣਾ ਉਹਨਾਂ ਨੂੰ ਅੱਜ ਵੀ ਨਹੀਂ ਕਹਿਣਾ ਉਹਨਾਂ ਨੂੰ ਕੱਲ੍ਹ ਵੀ ਨਹੀਂ ਕਹਿਣਾ ਮਤਲਬ ਚਲੋ ਇੱਕ ਛੋਟਾ ਜਿਹਾ ਬ੍ਰੇਕ ਲੈ ਕੇ ਵਾਪਸ ਆ ਰਿਹਾ ਸੀ ਆਖਰੀ ਹਿੱਸੇ ਵਿੱਚ ਹੋਵਾਂਗੇ ਇਹੀ ਸਵਾਲ ਉੱਠ ਰਿਹਾ ਵਾਰ ਵਾਰ ਕਿ ਅਸਲ ਵਿੱਚ ਟਾਰਗੇਟ ਕੀ ਹੈਗਾ ਮਕਸਦ ਕੀ ਹੈਗਾ ਇੱਕ ਪਾਸੇ ਅਸੀਂ ਡਿਜੀਟਲ ਇੰਡੀਆ ਨੂੰ ਮਜ਼ਬੂਤ ਕਰਨ ਦੀ ਗੱਲ ਕਰਦੇ ਹਾਂ ਪਰ ਡਿਜੀਟਲ ਇੰਡੀਆ ਮਜ਼ਬੂਤੀ ਦੇ ਨਾਲ ਦੁਨੀਆ ਦੇ ਵਿੱਚ ਇਹੋ ਜਿਹੇ ਰੂਲਸ ਐਂਡ ਰੈਗੂਲੇਸ਼ਨ ਜੇ ਹੈਗੇ ਆ ਤਾਂ ਉੱਥੇ ਕਿਹੋ ਜਿਹੇ ਹਾਲਾਤ ਹੈਗੇ ਉਹਨਾਂ ਨੂੰ ਵੀ ਸਮਝਣਾ ਪਵੇਗਾ ਵਾਪਸ ਆ ਕੇ ਇਹਨਾਂ ਪੈਨਲਿਸਟ ਨੂੰ ਇਹ ਸਵਾਲ ਵੀ ਹੋਵੇਗਾ ਸੋਸ਼ਲ ਮੀਡੀਆ ਲਈ ਕੇਂਦਰ ਦੀਆਂ ਗਾਈਡਲਾਈਨਸ 'ਤੇ ਕਿਸ ਨੂੰ ਕੀ ਮਿਲਿਆ ਮਾਨਿਕ ਇੱਕ ਬੜਾ ਸਧਾਰਨ ਸਵਾਲ ਹੈ
कि बाकी दुनिया में भी कई कंट्रीज ने यह चीज़ा अडोप्ट की है, तो असं इतने विरोध क्यों करते पे? देखो जी, इतने मसला चीज़ों अडोप्ट करन दा नहीं गा। इतने जिहड़ा मसला आ वो गवर्नमेंट दे अगेंस्ट जिहड़ा एक एक जिहड़ी मूवमेंट चलती है, वो जिहड़े वो गलत काम करते हैं, लोग बोलते हैं, उन्होंने बंद कराउंदा है, वो उन्हां दी जबान बंदी कराउंदा है। जे गवर्नमेंट सही तरीके नाल करे तो जिहड़ा अपना जिहड़ा कॉन्स्टिट्यूशन आ ऑलरेडी उहदे विच इन्ने ज्यादा क्लॉज़ है, ऑलरेडी वह अपना जो कोई एक्सट्रीम गलत काम होगा तो उसके ऑलरेडी पहला भी लेंदे एक्शन लिया जा सकता है। पर जिहड़े एक छोटी छोटी चीज नू जिन्हों सरकार नहीं पसंद करती हटाना, जिहड़ी कंपनियां ने गियां उन्होंने नकेल कसनी भी हाँ तुसीं साडे अंडर रह के डर के काम करना है, प्लस जिहड़े यूजर्स ने मेनली जिहड़े गवर्नमेंट के अगेंस्ट बोलते जां उन्होंने गलत कामां बारे बोलते हैं उन्होंने डराउणा भी, जे तुसीं गलत बोले तो थोड़े ते नकेल कसी जाऊगी तो तुहानूं 5 साल लई अंदर वड़ दांगे। इत्थे इह हो रिहा, ਤੁਸੀਂ ਆਪ ਦੇਖੋ ਵੀ ਜੇ ਆਪਾਂ ਹੋਰ ਕੰਪਨੀਆਂ ਦੇ ਨਕੇਲ ਕਸੀ ਹੁੰਦੀ ਹੈ, ਅਮਰੀਕਾ 'ਚ ਟਰੰਪ ਇੱਕ ਗਲਤ ਬਿਆਨਬਾਜ਼ੀ ਕਰ ਰਿਹਾ ਸੀ ਤਾਂ ਟਵਿੱਟਰ ਨੇ ਮਤਲਬ ਉਹਦਾ ਅਕਾਊਂਟ ਬੰਦ ਕਰਤਾ ਸੀਗਾ। ਤੇ ਇੱਥੇ ਕੰਗਣਾ ਦਾ ਨਹੀਂ ਹੋਇਆ, ਇਹਦੇ ਕੰਗਣਾ ਦਾ ਹੋਇਆ ਨਹੀਂ, ਦੇਖੋ ਕੰਗਣਾ ਦਾ ਨਹੀਂ ਹੋਇਆ, ਕੰਗਣਾ ਦਾ ਨਹੀਂ ਹੋਇਆ। ਇੱਥੇ ਆਪਣੇ ਜਿਹੜਾ ਇੱਕ ਕਪਿਲ ਮਿਸ਼ਰਾ ਆ ਹਾਂ ਉਹਦਾ ਨਹੀਂ ਹੋਇਆ, ਮਤਲਬ ਰੋਜ਼ ਕਿੰਨਾ ਉਹ ਗੰਦ ਘੋਲਦੇ ਆ, ਕਿੰਨਾ ਕਮਿਊਨਲ ਗੰਦ ਘੋਲਦੇ, ਉਹਨਾਂ ਤੇ ਕੋਈ ਕੰਪਲੇਂਟ, ਉਹਨਾਂ ਤੇ ਕੋਈ ਐਕਸ਼ਨ, ਮਤਲਬ ਹੁਣ ਵੀ ਨਹੀਂ ਲੈਣਾ ਉਹਨਾਂ ਤੇ, ਬਸ ਇਹਨਾਂ ਨੇ ਪਿਕ ਐਂਡ ਚੂਜ਼ ਕਰਕੇ ਸਿਰਫ ਐਕਸ਼ਨ ਉਹਨਾਂ ਤੇ ਲੈਣਾ ਜਿਹੜੇ ਸਰਕਾਰ ਦੇ ਖਿਲਾਫ ਬੋਲਦੇ ਆ। ਠੀਕ ਹੈ, ਫੇਕ ਨਿਊਜ਼ ਆ ਜਿਹੜੀ ਜਾਂ ਅਫਵਾਹਾਂ ਹੈਗੀਆਂ ਉਹਨਾਂ ਤੇ ਰੋਕ ਲੱਗ ਸਕਦੀ ਹੈ? ਨਹੀਂ ਦੇਖੋ, ਫੇਕ ਨਿਊਜ਼ ਜਾਂ ਅਫਵਾਹਾਂ ਤੇ ਰੋਕ ਬਿਲਕੁਲ ਵੀ ਨਹੀਂ ਲੱਗੂਗੀ, ਕਿਉਂਕਿ ਜਿਹੜਾ ਮੇਰਾ ਮੰਨਣਾ ਹੈ, ਮੇਰਾ ਪਰਸਨਲ ਐਕਸਪੀਰੀਅੰਸ ਹੈ, ਉਹ ਫੇਕ ਨਿਊਜ਼ ਹੈ ਜਿਹੜੀ ਜ਼ਿਆਦਾਤਰ ਉਹ ਸਰਕਾਰ ਪੱਖੀ ਜਿਹੜੇ ਇਹਨਾਂ ਦਾ ਆਈਟੀ ਸੈੱਲ ਆ ਜਾਂ ਇਹਨਾਂ ਦੇ ਆਈਟੀ ਸੈੱਲ ਛੱਡੋ, ਇਹਨਾਂ ਦਾ ਜਿਹੜੇ ਵੈਰੀਫਾਈਡ ਅਕਾਊਂਟਸ ਨੇ ਉਹਨਾਂ ਤੋਂ ਵੀ ਫੇਕ ਨਿਊਜ਼ ਇੰਨੀ ਜ਼ਿਆਦਾ ਚੱਲਦੀ ਆ। ਤਾਂ ਇਹ ਮਤਲਬ ਕਿਵੇਂ ਤੁਸੀਂ ਸੋਚੋਗੇ ਵੀ ਜਿਹੜੇ ਸਰਕਾਰ ਕਮੇਟੀ ਬਣਾਊਗੀ ਉਹ ਆਪਦੀਆਂ ਹੀ ਫੇਕ ਨਿਊਜ਼ ਨੂੰ ਕੰਟਰੋਲ ਕਰੂਗੀ, ਇਹ ਦੂਜਿਆਂ ਦਾ ਮੂੰਹ ਬੰਦ ਕਰਨਗੇ ਸਿਰਫ ਤੇ ਆਪਣਾ ਪ੍ਰੋਪਾਗੈਂਡਾ ਹੋਰ ਤੇਜ਼ ਕਰਨਗੇ, ਇਹੀ ਇਹਨਾਂ ਦਾ ਮੇਨ ਮਕਸਦ ਹੈ। ਠੀਕ ਹੈ ਔਲਖ ਸਾਹਿਬ, ਇੱਕ ਬਹੁਤ ਵੱਡੀ ਚਿੰਤਾ ਹੈਗੀ ਹੈ, ਇੱਕ ਤਾਂ ਔਰਤਾਂ ਦੀ ਆਹ ਸਾਰੀ ਇੰਟਰਨੈਟ ਸਕਿਉਰਿਟੀ ਨੂੰ ਲੈ ਕੇ ਇਹ ਬੜਾ ਵੱਡਾ ਮਸਲਾ ਹੈਗਾ, ਇੱਕ ਜਿਹੜੀ ਚਾਈਲਡ ਪੋਰਨੋਗ੍ਰਾਫੀ ਆ ਜਿਹੜੀ ਉਹਦਾ ਬੜਾ ਵੱਡਾ ਮਸਲਾ ਹੈਗਾ, ਉਹਦੇ ਵਾਸਤੇ ਤਾਂ ਸਰਕਾਰ ਦੀਆਂ ਗਾਈਡਲਾਈਨਸ ਜਿਹੜੀਆਂ ਕੰਮ ਕਰ ਸਕਦੀਆਂ ਕਿ ਨਹੀਂ ਕਰ ਸਕਦੀਆਂ ਔਲਖ ਸਾਹਿਬ? ਤੁਸੀਂ ਦੇਖੋ ਨਾ, ਪਿੱਛੇ ਵੀ ਇਹਨਾਂ ਨੇ ਗਾਈਡਲਾਈਨਸ ਕੀਤੀਆਂ ਸੀ ਇਹਦੇ ਤੋਂ, ਅਸੀਂ ਇਸ ਤਰ੍ਹਾਂ ਦਾ ਕੰਟੈਂਟ ਹਟਾਵਾਂਗੇ ਜੀ, ਬੰਦ ਹੋ ਜੂਗਾ ਯੂਟਿਊਬ ਤੋਂ, ਟਵਿੱਟਰ ਤੋਂ, ਫੇਸਬੁੱਕ ਤੋਂ, ਭਰਿਆ ਪਿਆ ਸਾਰੇ ਜਗ੍ਹਾ। ਜਿਨ੍ਹਾਂ ਨੂੰ ਪਤਾ, ਜਿਹੜੇ ਇਸ ਮਸਲੇ 'ਚ ਲੱਗੇ ਹੋ, ਆਪਣਾ ਉਹਦੇ 'ਤੇ ਪੂਰਾ ਆਨੰਦ ਲੈ ਰਹੇ ਨੇ, ਉਹ ਆਪਣੇ ਕੰਮ 'ਚ ਲੱਗੇ ਹੋਏ ਆ, ਸਰਕਾਰ ਨੇ ਬਿਲਕੁਲ ਕੋਈ ਸੈੱਟ ਨਹੀਂ ਬੰਦ ਕੀਤੀ, ਉਹ ਸਾਰੀਆਂ ਚੱਲ ਰਹੀਆਂ। ਮਾਨਕ ਨੂੰ ਮੇਰੇ ਨਾਲ ਜ਼ਿਆਦਾ ਪਤਾ ਹੋਊਗਾ, ਕੋਈ ਵੀ ਚੀਜ਼ ਬੰਦ ਨਹੀਂ ਹੋਈ। ਇਹ ਤਾਂ ਮੈਨੂੰ ਲੱਗਦਾ ਵੀ ਸਰਕਾਰੀ ਤੰਤਰ ਨਾਲ ਆਮ ਬੰਦੇ ਦਾ ਗਲਾ ਕੁੱਟਣ 'ਚ ਹੈ ਸਰਕਾਰ, ਵੀ ਕੋਈ ਬੰਦਾ ਬੋਲ ਨਾ ਪਵੇ, ਸਰਕਾਰ ਦੇ ਖਿਲਾਫ ਨਾ ਗੱਲ ਕਰੇ। ਜਿੱਥੋਂ ਤੱਕ ਮੈਨੂੰ ਲੱਗਦਾ ਇਹਦਾ ਹੋਰ ਕੋਈ ਮਸਲਾ ਨਹੀਂ ਹੈ, ਨਾ ਹੀ ਇਹ ਬੰਦ ਕਰਾ ਸਕਦੇ ਆ ਜੀ। ਵਰਲਡਵਾਈਡ ਦੇਖੋ, ਇੰਨੀਆਂ ਸਾਈਟਾਂ ਨੇ, ਇੰਨਾ ਕੁਛ ਹੈ, ਇਹਨੂੰ ਬੰਦ ਕਰਨਾ ਔਖਾ। ਇੱਕ ਤੁਸੀਂ ਨੋਰਮਲ ਲੈ ਲਓ, ਰੋਡ ਦੇ ਉੱਤੇ ਕੋਈ ਲੋਕ ਲੜ ਰਹੇ ਆ, ਉਹ ਇੰਨੀਆਂ ਗੰਦੀਆਂ ਗਾਲੇ ਗਲੋਚ ਕਰ ਰਹੇ ਹੁੰਦੇ, ਉਹਨਾਂ ਦੇ ਵੀਡੀਓ ਆਉਂਦੇ ਯੂਟਿਊਬ 'ਤੇ ਜਾਂ ਹੋਰ ਜਗ੍ਹਾ ਪੈਂਦੇ ਨੇ, ਉਹ ਕਿਵੇਂ ਰੋਕ ਲੈਣਗੇ? ਮੈਨੂੰ ਫਿਰ ਇੱਕ ਸਵਾਲ ਦਾ ਜਵਾਬ ਦਿਓ ਔਲਖ ਸਾਹਿਬ। ਹਾਂਜੀ, ਤੁਸੀਂ ਇੰਡਸਟਰੀ ਦੇ ਹਰ ਇੱਕ ਬੰਦੇ ਨੂੰ ਤੁਸੀਂ ਮਿਲੇ ਹੋ, ਮੈਂ ਤੁਹਾਨੂੰ ਬੜੇ ਦੇਰ ਦਾ ਦੇਖਦਾ ਪਿਆ ਔਲਖ ਸਾਹਿਬ, ਇੰਨੀਆਂ ਤੁਸੀਂ ਫਿਲਮਾਂ ਕਰ ਲਈਆਂ ਵੱਡੇ ਵੱਡੇ ਐਕਟਰਸ ਨਾਲ, ਵੱਡੀਆਂ ਵੱਡੀਆਂ ਐਕਟਰਸ ਨਾਲ, ਹਾਲੀਵੁੱਡ ਤੱਕ ਤੁਸੀਂ ਜਾ ਆਏ ਹੋ ਜੀ, ਮੈਨੂੰ ਦੱਸ ਦਿਓ ਬਾਲੀਵੁੱਡ ਵਾਲੇ, ਹਾਲੀਵੁੱਡ ਵਾਲੇ ਜੋ ਟਵੀਟ ਕਰਦੇ ਆ ਅਤੇ ਉਹਨਾਂ ਦੇ ਫੋਲੋਅਰ ਆ, ਪਰ ਮਾਰ ਲੱਗ ਜਾਂਦੀ ਹੈ ਇੱਕ ਮਿੰਟ 'ਚ। ਔਲਖ ਸਾਹਿਬ, ਇਸ ਮੁੱਦੇ 'ਤੇ ਬਾਲੀਵੁੱਡ ਦੇ ਕਿਸੇ ਐਕਟਰ ਐਕਟਰੈਸ ਨੇ ਕੋਈ ਟਵੀਟ ਕੀਤਾ, ਕੋਈ ਬੋਲਿਆ? ਇੱਕ ਵੀ ਬੰਦਾ ਨਹੀਂ ਬੋਲਿਆ ਜੀ। ਕਿਉਂ ਨਹੀਂ ਬੋਲਿਆ? ਇਸ ਮਸਲੇ 'ਤੇ ਬੋਲਿਆ ਹੀ ਕੋਈ ਨਹੀਂ। ਮੈਂ ਦੇਖ ਰਿਹਾ ਸੀ ਅੱਜ ਟਵਿੱਟਰ ਦੇ ਉੱਤੇ, ਕਿਸੇ ਨੇ ਇਸ ਪਲੇਟਫਾਰਮ ਦੇ ਉੱਤੇ ਗੱਲ ਹੀ ਨਹੀਂ ਕੀਤੀ। ਤਾਂ ਤੁਸੀਂ ਕੋਈ ਚਿੰਤਾ ਦਿਓ, ਉਹ ਤਾਂ ਮੈਨੂੰ ਉਹਦੀ ਆਪਾਂ ਨੂੰ ਇਹ ਚਿੰਤਾ ਨਹੀਂ, ਆਪਾਂ ਨੂੰ ਇਹ ਗੱਲ ਹੈ ਵੀ ਅਸੀਂ ਜਿਹੜੇ ਕਿਸੇ ਨਿਊਜ਼ 'ਤੇ ਜਾਂ ਕਿਤੇ ਜਿਵੇਂ ਗੱਲ ਕਰਦੇ ਹਾਂ, ਅਸੀਂ ਆਪਣੀ ਗੱਲ ਕਰਨਾ ਚਾਹੁੰਦੇ ਹਾਂ। ਜਿਵੇਂ ਮਾਨਕ ਨੇ ਦੱਸਿਆ, ਅਸੀਂ ਅੱਜ ਕਿਸਾਨੀ ਦਾ ਜਿਵੇਂ ਯੁੱਧ ਚੱਲ ਰਿਹਾ, ਅਸੀਂ ਕੋਈ ਗੱਲ ਕਰਨਾ ਚਾਹੁੰਦੇ ਹਾਂ, ਸਾਡਾ ਗਲਾ ਘੁੱਟਣ ਦਾ ਕੰਮ ਹੈ ਜੀ ਸਿੱਧੇ ਤੌਰ 'ਤੇ। ਮੈਂ ਤਾਂ ਇਹ ਕਹਿੰਦਾ ਵੀ ਕਿਉਂਕਿ ਹੁਣ ਤੱਕ ਇਹਨਾਂ ਨੂੰ ਕਿਉਂ ਨਹੀਂ ਯਾਦ ਆਇਆ ਜਦੋਂ ਇਹਨਾਂ ਦਾ ਆਈਟੀ ਸੈੱਲ ਆਪਣਾ ਕਿੰਨਾ ਗੰਦ ਪਾ ਰਿਹਾ ਸੋਸ਼ਲ ਨੈਟਵਰਕ ਦੇ ਉੱਤੇ, ਤੁਸੀਂ ਦੇਖੋ ਕਿਹੋ ਜਿਹੀਆਂ ਚੀਜ਼ਾਂ ਆ ਰਹੀਆਂ ਨੇ, ਉਹਨਾਂ ਨੂੰ ਤਾਂ ਇਹ ਰੋਕਦੇ ਨਹੀਂ ਹੈਗੇ, ਅਤੇ ਆਮ ਲੋਕਾਂ ਦਾ ਗਲਾ ਘੁੱਟਣਗੇ ਜੀ ਇਹਨੇ ਐਂ ਕਰਤਾ, ਆਪਣੇ ਸੈੱਲ ਨੂੰ ਕਿਵੇਂ ਰੋਕਣਗੇ? ਜਿਵੇਂ ਮਾਨਕ ਨੇ ਗੱਲ ਕੀਤੀ, ਇਹਦੇ 'ਚ ਵੱਡੀ ਗੱਲ ਇਹ ਵੀ ਹੈ ਨਾ, ਤੁਸੀਂ ਇੱਕ ਚੀਜ਼ ਦੇਖੋ ਵੀ ਜਿਹੜੀ ਜਿਹੜਾ ਆਈਟੀ ਸੈੱਲ ਬੀਜੇਪੀ ਦਾ ਆ, ਉਹ 2014 ਤੋਂ ਪਹਿਲਾਂ 2013 ਤੋਂ ਲਾ ਲਓ ਵੀ ਇੰਨਾ ਜ਼ਿਆਦਾ ਗੰਦ ਪਾ ਰਹੇ, 8 ਸਾਲ 9 ਸਾਲ ਹੋ ਗਏ ਆ, ਤੇ ਇਹਨਾਂ ਨੂੰ ਉਦੋਂ ਕਿਉਂ ਨਹੀਂ ਚੇਤਾ ਆਇਆ? ਹੁਣ ਜਦੋਂ ਕਿਸਾਨਾਂ ਨੇ ਜਾਂ ਕਿਸਾਨਾਂ ਦੇ ਬੱਚਿਆਂ ਨੇ ਜਾਂ ਆਪਣੇ ਕਹਿ ਲਓ ਵੀ ਯੂਥ ਨੇ ਇਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ, ਇਹਨਾਂ ਦਾ ਜਿਹੜਾ ਮਤਲਬ ਇਹਨਾਂ ਤੋਂ ਨੌਕਰੀ ਮੰਗੀ, ਕਿਸਾਨਾਂ ਨੇ ਆਪਣੇ ਹੱਕ ਮੰਗੇ ਜਾਂ ਕਹਿ ਲਓ ਵੀ ਇੰਟਰਨੈਸ਼ਨਲ ਲੈਵਲ ਤੇ ਗੱਲ ਪਹੁੰਚੀ, ਤਾਂ ਇਹਨਾਂ ਨੂੰ ਇਹ ਗੱਲਾਂ ਹੁਣ ਕੋਈ ਯਾਦ ਆਈਆਂ? ਰਿਹਾਨਾ ਦੇ ਟਵੀਟ ਤੋਂ ਬਾਅਦ ਯਾਦ ਆਇਆ ਸਾਰਾ ਕੁਛ। ਹਾਂਜੀ, ਕਿਉਂਕਿ ਉਹ ਗੱਲਾਂ ਹੁਣ ਯਾਦ ਆਈਆਂ, ਤਾਂ ਕਿ ਕਿਉਂਕਿ ਹੁਣ ਦੂਜੇ ਜਿਹੜੇ ਬੋਲਣ ਵਾਲੇ ਆ ਉਹ ਵੀ ਸਟਰੋਂਗ ਹੁੰਦੇ ਜਾਂਦੇ ਆ, ਅੱਗੇ ਪਹਿਲਾਂ ਇਹੀ ਸਟਰੋਂਗ ਸੀਗੇ ਤੇ ਇਹੀ ਲੋਕਾਂ ਨੂੰ ਦੱਬਦੇ ਸੀਗੇ, ਲੋਕਾਂ ਦੀ ਬਦਨਾਮੀ ਕਰਦੇ ਸੀ, ਕੋਈ ਇਹਨਾਂ ਦੇ ਖਿਲਾਫ ਬੋਲਦਾ ਸੀ ਉਹਦੇ ਉਹਦੀਆਂ
ਗਲਤ ਫੋਟੋਆਂ ਬਣਾਤੀਆਂ, ਕੋਈ ਕੁਛ ਕਰਤਾ, ਕੋਈ ਗਲਤ ਇਨਫੋਰਮੇਸ਼ਨ ਦੇਤੀ, ਮਤਲਬ ਬਹੁਤ ਹੁਣ ਬਦਨਾਮ ਕਰਦੇ ਸੀ। ਹੁਣ ਜਦੋਂ ਇਹਨਾਂ ਦੇ ਪਰਾ ਪੈਣ ਲੱਗੀ ਤਾਂ ਹੁਣ ਇਹਨਾਂ ਨੂੰ ਇਹ ਗੱਲਾਂ ਯਾਦ ਆਉਣ ਲੱਗ ਗਈਆਂ ਵੀ ਆਪਾਂ ਸੋਸ਼ਲ ਮੀਡੀਆ ਵੀ ਕੰਟਰੋਲ ਕਰੀਏ, OTT ਚੈਨਲਾਂ ਤੇ ਹੁਣ ਵੀਡੀਓਜ਼, OTT ਚੈਨਲਾਂ ਤੇ ਜਿਹੜੇ ਆਪਣੇ OTT ਉਹਨਾਂ ਤੇ, ਜਿੱਦਾਂ ਹੁਣ ਪਿੱਛੇ ਤਾਂਡਵ ਦਾ ਰੌਲਾ ਪਿਆ ਸੀ, ਤਾਂਡਵ ਦਾ ਰੌਲਾ ਤਾਂ ਪਿਆ ਸੀ ਉਹਦੇ 'ਚ ਸਰਕਾਰ ਦਾ ਜਿਹੜਾ ਮਤਲਬ ਵੀਡੀਓ, ਜਿਹੜੀ ਹੁਣ ਮੂਵੀਜ਼ ਨੇ ਉਹਦੇ 'ਚ ਮਤਲਬ ਰਿਐਲਿਟੀ ਦੱਸਦੀ ਆਪਣੀ। ਸਪੋਜ਼ ਕਰੋ ਫਾਰਮਰਸ ਪ੍ਰੋਟੈਸਟ ਤੇ ਰਿਐਲਿਟੀ ਦੱਸਦੀ ਵੀ ਸਰਕਾਰ ਇੱਦਾਂ ਕਰ ਰਹੀ, ਇੱਦਾਂ ਕਰ ਰਹੀ। ਇਹਨਾਂ ਨੇ ਸੈਂਸਰ, ਜੋ ਸੈਂਸਰ ਲਈ ਜਾਊਗੀ ਉਹ ਫਿਲਮ ਪ੍ਰੋਟੈਸਟ ਵਾਲੀ, ਇਹਨਾਂ ਦਾ ਜਿਹੜਾ ਸਰਕਾਰ ਦੇ ਜਿਹੜਾ ਹੋਇਆ ਸਰਕਾਰ ਨੇ ਕੀਤਾ ਗਲਤ ਉਹ ਸਾਰਾ ਕੱਟ ਦੇਣਾ, ਉਹ ਫਿਲਮ 'ਚ ਰਹਿ ਕੀ ਜਾਊਗਾ। ਜਿੱਦਾਂ ਔਲਖ ਸਾਹਿਬ ਕਹਿ ਰਹੇ ਆ ਵੀ ਜਿਹੜੀ ਹੁਣ ਰਿਐਲਿਟੀ ਆ ਉਹ ਤਾਂ ਫਿਲਮ 'ਚ ਦੱਸਣੀ ਪਊਗੀ ਨਾ, ਜਦੋਂ ਰਿਐਲਿਟੀ ਰਿਐਲਿਟੀ ਹੀ ਸਰਕਾਰ ਦੀ ਗਲਤ ਕੀਤਾ ਤਾਂ ਗਲਤ ਹੀ ਦੱਸਾਂਗੇ ਉਹਦੇ 'ਚ। ਉੱਥੇ ਇਹਨਾਂ ਨੇ ਚਲਾ ਦੇਣਾ, ਕੈਂਚੀ ਚਲਾ ਦੇਣੀ ਆ ਉੱਥੇ ਆਪਦੀ। ਔਲਖ ਸਾਹਿਬ ਹੁਣ ਕੈਂਚੀ ਇੰਨੀ ਵੱਡੀ ਹੋ ਜਾਣੀ ਹੈ ਕਿ ਤੁਹਾਡਾ ਜਿਹੜਾ ਕੰਟੈਂਟ ਆ, ਜਿਹੜਾ ਤੁਸੀਂ ਰੀਅਲ ਕੰਟੈਂਟ, ਕੁਛ ਤੁਹਾਡੇ ਪ੍ਰੋਡਿਊਸਰ ਡਾਇਰੈਕਟਰ ਜਿਹੜੇ ਉਹਨਾਂ 'ਤੇ ਕੰਮ ਕਰਦੇ ਵੀ, ਮੈਂ ਸਾਰਿਆਂ ਦਾ ਜ਼ਿਕਰ ਨਹੀਂ ਕਰ ਰਿਹਾ ਔਲਖ ਸਾਹਿਬ, ਤੁਹਾਨੂੰ ਵੀ ਪਤਾ ਇੰਡਸਟਰੀ ਵਿੱਚ ਕੀ ਕੁਛ ਚੱਲਦਾ ਪਿਆ। ਔਲਖ ਸਾਹਿਬ ਜਿਹੜੇ ਉਹ ਲੋਕ ਕੰਮ ਕਰਨਾ ਚਾਹ ਰਹੇ ਸੀ, ਜਿਹੜੇ ਬੜੀ ਰਿਸਰਚ ਕਰਦੇ ਸੀਗੇ, ਜਿਹੜੇ ਕਈ ਕਈ ਸਾਲ ਲਾਉਂਦੇ ਸੀ ਉਸ ਪ੍ਰੋਜੈਕਟ ਨੂੰ ਪੂਰਾ ਕਰਨ ਦੇ ਲਈ, ਉਹ ਪ੍ਰੋਜੈਕਟ ਪੂਰਾ ਕਰਨ ਤੋਂ ਬਾਅਦ ਉਹਨਾਂ ਨੂੰ ਵੀ ਡਰ ਲੱਗਿਆ ਕਰੂਗਾ ਕਿ ਕੈਂਚੀ ਅੱਗੇ ਸਰਕਾਰ ਕੋਲ ਪਈ ਹੈ। ਸਮਝਦੇ ਨੇ, ਰਾਈਟਰ ਲਈ, ਡਾਇਰੈਕਟਰ ਲਈ, ਐਕਟਰ ਲਈ ਕਿੰਨਾ ਔਖਾ ਹੋ ਜਾਣਾ, ਉਹਨੂੰ ਲੱਗਣਾ ਵੀ ਯਾਰ ਆਹ ਡਾਇਲੋਗ ਮੈਂ ਬੋਲਾਂ ਜਾਂ ਨਾ ਬੋਲਾਂ, ਫਿਰ ਉਹ ਸ਼ੂਟਿੰਗ ਰੁਕ ਜਾਣੀ ਹੈ ਵੀ ਇਹਦੇ 'ਤੇ ਯਾਰ ਸਰਕਾਰ ਕੱਲ੍ਹ ਨੂੰ ਪ੍ਰਤੀਬੰਧ ਲਾਊਗੀ, ਫਿਲਮ ਰੁਕ ਜੂਗੀ, ਸੈਂਸਰ ਨਹੀਂ ਹੋਊਗੀ, ਇਹ ਤਾਂ ਪੂਰਾ ਯੱਬਖਾਨਾ ਹੋ ਜਾਏਗਾ। ਕਿਉਂਕਿ ਜਿਹੜੀ ਤੁਸੀਂ ਗੱਲ ਕਰਨੀ ਚਾਹੁੰਦੇ ਹੋ, ਕਿਉਂਕਿ ਫਿਲਮਾਂ ਮੀਡੀਅਮ ਐਸਾ ਮਾਧਿਅਮ ਸੀ ਜਿਹਦੇ 'ਚ ਤੁਸੀਂ ਗੱਲ ਕਰਦੇ ਹੋ, ਲੋਕ ਉਹਨੂੰ ਦੇਖਦੇ ਸੀਗੇ, ਅਤੇ ਤੁਸੀਂ ਇਹਦਾ ਸਿੱਧੇ ਤੌਰ 'ਤੇ ਕਹਿ ਦਿਓ ਵੀ ਤੁਹਾਨੂੰ ਗੁਲਾਮੀ ਵੱਲ ਇਹ ਚੀਜ਼ਾਂ ਲਿਜਾਣਗੀਆਂ, ਤੁਸੀਂ ਗੱਲ ਨਹੀਂ ਕਰ ਸਕਦੇ, ਇਹ ਤਾਂ ਆਜ਼ਾਦੀ ਨਾ ਹੋਈ, ਇਹਦਾ ਤੁਹਾਨੂੰ ਬਰਬਾਦੀ ਵੱਲ ਸਿੱਧੇ ਤੌਰ 'ਤੇ, ਨਿੱਕੀ ਜੀ ਕੋਈ ਗੱਲ ਕਰਤੀ ਤੁਹਾਡੇ 'ਤੇ ਪੁਲਿਸ ਆ ਕੇ ਤੁਹਾਨੂੰ ਫੜ ਲਿਆ ਕਰੂਗੀ ਜੀ, ਤੁਸੀਂ ਇਹ ਕੱਲ੍ਹ ਆਹ ਪਾ ਦਿੱਤਾ ਸੀ ਜੀ, ਹੁਣ ਵੀ ਜਿਵੇਂ ਤੁਹਾਡਾ ਕੰਟੈਂਟ ਫੇਸਬੁੱਕ ਤੋਂ ਚੱਕ ਦਿੰਦੇ ਆ, ਜੇ ਤੁਸੀਂ ਕਿਸਾਨੀ ਦਾ ਕੋਈ ਵੀਡੀਓ ਪਾਤਾ, ਕੋਈ ਸਿੰਗਰ ਨੇ ਜੇ ਯੂਟਿਊਬ 'ਤੇ ਵੀਡੀਓ ਪਾਤਾ ਉਹ ਚੱਕ ਦਿਓ ਤੁਸੀਂ, ਇਹ ਗੱਲਾਂ ਜਿਹੜੀਆਂ ਇਹ ਤਾਂ ਹੁਣ ਹੋ ਹੀ ਜਾਂਦੀਆਂ ਨੇ, ਇਹ ਤਾਂ ਕਾਨੂੰਨ ਦਾ ਜੇ ਪਤਾ ਨਹੀਂ ਕਦੋਂ ਲਾਗੂ ਹੋਣਾ, ਇਹ ਤਾਂ ਇਹਨਾਂ ਨੇ ਸ਼ੁਰੂ ਕਰ ਦਿੱਤਾ ਹੋਇਆ ਕੰਮ ਜੀ। ਚਲੋ ਬਹੁਤ ਧੰਨਵਾਦ ਕੇਪੀ ਸਾਹਿਬ, ਇਹਨਾਂ ਨੇ ਗੱਲਾਂ ਕੀਤੀਆਂ ਨੇ ਜਿਹੜੀਆਂ, ਮਤਲਬ ਕਾਨੂੰਨ ਜਿਹੜਾ ਹੁਣ ਇਹਨਾਂ ਨੇ ਕੱਢਿਆ ਹੈਗਾ, ਜਿੱਦਾਂ ਰੈਗੂਲੇਸ਼ਨ ਕੱਢੀਆਂ ਨੇ, ਉਹਦੇ 'ਚ ਇਹਨਾਂ ਨੇ ਕਿਹਾ ਵੀ ਜਿਹੜੇ, ਹਾਂਜੀ ਤੁਸੀਂ ਬੋਲੋ ਜੀ ਜੀ, ਬੋਲੋ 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 ਮਾਨਿਕ, ਫਟਾਫਟ ਆਪਣੀ ਗੱਲ। ਉਹਦੇ 'ਚ ਇਹਨਾਂ ਨੇ ਕਿਹਾ ਵੀ ਜਿਹੜਾ ਜਿਹੜਾ ਸੋਸ਼ਲ ਮੀਡੀਆ ਕੰਪਨੀਆਂ ਨੇ ਜਿਹੜੀਆਂ ਇੰਟਰਮੀਡੀਏਟ ਬੋਲਿਆ ਇਹਨਾਂ ਨੇ, ਉਹਦੇ 'ਚ ਕਿਹਾ ਵੀ ਸੋਸ਼ਲ ਮੀਡੀਆ ਕੰਪਨੀਜ਼ ਨੇ ਉਹਨਾਂ ਨੂੰ ਨਾ ਇੱਕ ਚੀਫ ਨਿਯੁਕਤ ਕਰਨਾ ਪਊਗਾ, ਚੀਫ ਲਾਉਣਾ ਪਊਗਾ, ਮੰਨ ਲਓ ਜਿੱਦਾਂ ਸਟੇਟ ਦਾ ਚੀਫ ਲਾਤਾ, ਪਲੱਸ ਉਹਦੇ 'ਚ ਨੋਡਲ ਆਫਿਸਰ ਲਾਉਣੇ ਪੈਣਗੇ ਕੰਪਨੀ ਨੂੰ, ਜਿਹੜੇ 24/7 ਸਾਨੂੰ ਰਿਸਪੋਂਡ ਕਰਨਗੇ, ਸਰਕਾਰ ਨੂੰ ਰਿਸਪੋਂਡ ਕਰਨਗੇ, ਤੇ ਜਿਹੜੀ ਅਸੀਂ ਮੰਨ ਲਓ ਕੰਟੈਂਟ, ਜਿਹੜੀ ਪੋਸਟ ਬਾਰੇ ਉਹਨਾਂ ਨੂੰ ਕਿਹਾ, ਉਹਨਾਂ ਨੂੰ 24 ਘੰਟਿਆਂ 'ਚ ਰਿਮੂਵ ਕਰਨੀ ਪਊਗੀ, ਪਲੱਸ ਜੇ ਉਹ ਮੰਨ ਲਓ ਕੰਟੈਂਟ ਰਿਮੂਵ ਯੂਜ਼ਰ ਨੇ ਵੀ ਕਰਤਾ, ਚਲੋ ਯੂਜ਼ਰ ਨੇ ਸੋਚਿਆ ਵੀ ਚਲੋ ਯਾਰ ਮੇਰੇ ਤੋਂ ਗਲਤ ਲਿਖਿਆ ਗਿਆ, ਤਾਂ ਉਹ ਉਹਨਾਂ ਨੂੰ 172 ਦਿਨ ਤੱਕ ਪ੍ਰਜ਼ਰਵ ਕਰਕੇ ਰੱਖਣਾ ਪਊਗਾ ਐਜ਼ ਏ ਸਬੂਤ ਕੰਪਨੀ ਨੂੰ ਵੀ, ਇਹ ਵੀ ਤਾਂ ਕਿ ਉਹਦੇ ਕਾਰਵਾਈ ਕੀਤੀ ਜਾ ਸਕੇ। ਮਤਲਬ ਮੇਨ ਦਾ ਮਕਸਦ ਇਹੀ ਹੈ ਵੀ ਜਿਹੜੇ ਯੂਜ਼ਰ ਨੇ ਉਹਨਾਂ ਦਾ ਗਲਾ ਘੁੱਟ ਦਿਓ ਕਿਸੇ ਵੀ ਤਰੀਕੇ, ਤੇ ਚਲੋ ਬਹੁਤ ਧੰਨਵਾਦ ਮਾਨਿਕ ਗੁੱਲ ਤੁਹਾਡਾ, ਦਰਸ਼ਕਾਂ ਤੁਹਾਡਾ ਬਹੁਤ ਧੰਨਵਾਦ, ਅਤੇ ਪਵਨ ਦੁੱਗਲ ਸਾਡੇ ਨਾਲ ਮੌਜੂਦ ਰਹੇ ਆ, ਉਹਨਾਂ ਦਾ ਵੀ ਬਹੁਤ ਧੰਨਵਾਦ, ਅਖੀਰਲੇ ਸੈਗਮੈਂਟ ਦੇ ਵਿੱਚ ਅਸੀਂ ਉਹਨਾਂ ਨਾਲ ਨਹੀਂ ਕੰਟੈਕਟ ਸਥਾਪਿਤ ਕਰ ਸਕੇ, ਇਹ ਵੀ ਡਿਜੀਟਲ ਇੰਡੀਆ ਦੇ ਵਿੱਚ ਹੋ ਰਿਹਾ ਜਿੱਥੇ ਸਾਡਾ ਨੈਟਵਰਕ ਆ ਜਿਹੜਾ ਉਹ ਟੁੱਟ ਵੀ ਜਾਂਦਾ, ਅਤੇ ਅਸੀਂ ਚਰਚਾ ਤੁਹਾਡੇ ਲਈ ਕੀਤੀ ਹੈ, ਸੋਸ਼ਲ ਮੀਡੀਆ, ਡਿਜੀਟਲ ਮੀਡੀਆ, ਡਿਜੀਟਲ ਇੰਡੀਆ, OTT ਪਲੇਟਫਾਰਮ ਹੈ, ਜਿਹੜੇ ਹੋਰ ਸੋਸ਼ਲ ਸਾਈਟਸ ਆ ਜਿਨ੍ਹਾਂ 'ਤੇ ਤੁਸੀਂ ਅਕਸਰ ਜਾਂਦੇ ਹੋ, ਉਹਨਾਂ ਸੋਸ਼ਲ ਸਾਈਟਸ 'ਤੇ ਹੁਣ ਨਜ਼ਰ ਤਕੜੀ ਹੋ ਜਾਵੇਗੀ, ਕਰੜੀ ਹੋ ਜਾਵੇਗੀ, ਅਤੇ ਉਸ ਸਭ ਦੇ ਵਿੱਚ ਫੈਸਲਾ ਹੁਣ ਤੁਸੀਂ ਕਰਨਾ ਕਿ ਤੁਸੀਂ ਕਿੱਥੋਂ ਤੱਕ ਬੋਲ ਸਕਦੇ ਹੋ, ਕਿੱਥੋਂ ਤੱਕ ਆਲੋਚਨਾ ਕਰ ਸਕਦੇ ਹੋ, ਸਰਕਾਰ ਹੁਣ ਤੁਹਾਡੇ 'ਤੇ ਨਜ਼ਰ ਰੱਖੇਗੀ ਜਦੋਂ ਇਹ ਸਾਰੀਆਂ ਗਾਈਡਲਾਈਨਸ ਇੰਪਲੀਮੈਂਟ ਹੋਣਗੀਆਂ। ਉਹਦੇ ਵਿੱਚ ਹੋਰ ਕਾਨੂੰਨੀ ਪੇਚ ਵੀ ਹੈਗੇ ਜਿਹੜੇ ਮਿਸਟਰ ਦੁੱਗਲ ਨੇ ਸਾਡੇ ਨਾਲ ਸਾਂਝੇ ਕੀਤੇ ਆ, ਪਰ ਇਹ ਸਭ ਦੇ ਵਿਚਾਲੇ ਜੋ ਇਹ ਦੋਨੋਂ ਪੈਨਲ ਦਰਸ਼ਨ ਔਲਖ ਅਤੇ ਮਾਨ ਗੋਇਲ ਕਹਿ ਰਹੇ ਆ, ਉਹ ਇਹ ਕਹਿ ਰਹੇ ਆ ਕਿ ਆਮ ਲੋਕਾਂ ਦੀ ਆਵਾਜ਼ ਹੈ ਜਿਹੜੀ ਉਸਨੂੰ ਦਬਾਉਣ ਦੀ ਕੋਸ਼ਿਸ਼ ਹੈ, ਫਰੀਡਮ ਔਫ ਸਪੀਚ ਹੈ ਜਿਹੜੀ ਉਹਨਾਂ 'ਤੇ ਸਵਾਲ ਖੜ੍ਹੇ ਹੋ ਰਿਹਾ, ਪਰ ਜਿਸ ਤਰੀਕੇ ਨਾਲ ਸਰਕਾਰ ਫਰੀਡਮ ਔਫ ਸਪੀਚ ਨੂੰ ਸਮਝਾ ਰਹੀ ਹੈ, ਉਹ ਕਿਹੜੇ ਨਜ਼ਰੀਏ ਨਾਲ ਸਮਝਾ ਰਹੀ ਹੈ, ਅਤੇ ਜਿਸ ਤਰੀਕੇ ਨਾਲ ਅੰਦੋਲਨ ਸੰਘਰਸ਼ ਹੈ ਅਤੇ ਜਿਹੜੀ ਵਿਰੋਧ ਵਾਲੀ ਆਵਾਜ਼ ਚੁੱਕੀ ਜਾਂਦੀ ਹੈ, ਉਸ 'ਤੇ ਹੁਣ ਕੀ ਕੰਟਰੋਲ ਹੋ ਜਾਵੇਗਾ, ਇਹ ਬਹੁਤ ਵੱਡੇ ਸਵਾਲ ਹੈ, ਅਤੇ ਅਸੀਂ ਸੰਜੀਦਾ ਚਰਚਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਹਜੇ ਬਹੁਤ ਸਵਾਲ ਬਾਕੀ ਹੈ, ਉਹ ਅਗਲੇ ਹਿੱਸੇ ਵਿੱਚ ਪੁੱਛਾਂਗੇ, ਪਰ ਜਿਸ ਤਰੀਕੇ ਨਾਲ ਸਾਰੀਆਂ ਚੀਜ਼ਾਂ ਸਾਹਮਣੇ ਆ ਰਹੀਆਂ, ਅਤੇ ਸਾਡੇ ਜਿਹੜੇ ਮੀਡੀਆ ਦੇ ਵਿੱਚ ਸਾਡਾ ਭਾਈਚਾਰਾ ਬੈਠਾ, ਉਹ ਵੀ ਹੁਣ ਸੋਚੀ ਪਿਆ ਹੋਇਆ ਕਿ ਕਿਹੜਾ ਕੰਟੈਂਟ ਲੈ ਕੇ ਜਾਣਾ ਸੋਸ਼ਲ ਮੀਡੀਆ 'ਤੇ, ਕਿਹੜਾ ਕੰਟੈਂਟ ਨਹੀਂ ਲੈ ਕੇ ਜਾਣਾ, ਅਤੇ ਜਿਹੜਾ ਰਿਮੂਵ ਕਰਨਾ ਉਹ ਕਿਵੇਂ ਰਿਮੂਵ ਕੀਤਾ ਜਾ ਸਕਦਾ, ਅਤੇ ਜਿਹੜੀ ਕਮੇਟੀ ਆ ਉਹ ਕਹਿੰਦੇ ਹੱਕ ਵਿੱਚ ਫੈਸਲੇ ਸੁਣਾਏਗੀ, ਬਹੁਤ ਸਾਰੇ ਸਵਾਲ ਬਾਕੀ ਆ, ਪਰ ਡਿਜੀਟਲ ਇੰਡੀਆ ਦੇ ਵਿੱਚ ਇਹ ਸਵਾਲ ਲਗਾਤਾਰ ਉੱਠ ਰਿਹਾ, ਜਦੋਂ ਰਾਸ਼ਟਰ ਦੀ ਗੱਲ ਹੁੰਦੀ ਹੈ, ਰਾਸ਼ਟਰਵਾਦ ਦੀ ਗੱਲ ਹੁੰਦੀ ਹੈ, ਉਦੋਂ ਇਹ ਸਵਾਲ ਉੱਠਦੇ ਪਿਆ, ਅਤੇ ਸਾਨੂੰ ਇਸ ਪਿੱਛੇ ਰਾਜ